जस टीवी देख रहे हो तुसीं, मैं केपी सिंह तुहाडा स्वागत करता हाँ। सर्जिकल स्ट्राइक जदों दी होई है 21 महीने पहला, उदों तो लैके हुण तक सियासत होई है। हुण सर्जिकल स्ट्राइक का एक वीडियो सामने आने तों बाद सियासत फिर हो रही है, तो असीं सवाल एक ही पुछांगे कि सर्जिकल स्ट्राइक ते इस नूं फर्जिकल स्ट्राइक क्या क्या सीगा, ते हुण असीं सवाल पुछांगे सर्जिकल स्ट्राइक ते कि फर्जिकल सियासत हो रही है। अज बहस क्यों कर रहे हैं? अज बहस इस करके कर रहे हैं कि सर्जिकल स्ट्राइक का वीडियो मीडिया चो तो बाद सियासत मुड़ तो पक्की है। पाकिस्तानी कब्जे वाले कश्मीर में बंकरों तबाह करने का यह वीडियो दसा जा रहा है। उड़ी च फौज के कैंप से हुए हमले तो बाद 29 सितंबर 2016 यह कार्रवाई की गई थी। UAV ते हैलमेट ते बन्ने कैमरे राही शूट किया गया वीडियो पहली बार जनतक होया। POK दे पीम्बर हार्ट स्प्रिंग केल ते लीपा सैक्टर की कार्रवाई का वीडियो दसा जा रहा है। तो प्रोपेगेंडा लई वीडियो रिलीज़ किया गया। फौजी कार्रवाइया गुप्त रखनिया जरूरी है, यह सलमान खुर्शीद कह रहे हैं। जो लोग सबूत मांगते सी यह वीडियो उन्होंने बेशर्मी का सबूत है, यह संबित पात्रा कह रहे हैं। सवाल असं एक ही पुछांगे, सवाल यह पुछांगे सर्जिकल स्ट्राइक का वीडियो सामने आने हुण सियासत में रौला क्यों? इसे सवाल से असं बहस करा कि खास पैनल साडा मौजूद हैगा, सियासी बयानबाजियां भी तुहानूं सुनावांगे। बिक्रमजीत सिंह सीनियर पत्रकार ने, तुहाडा बहुत स्वागत है। बिक्रमजीत सिंह होरां ने उत्थे बड़ा काम किया हैगा जम्मू कश्मीर के रह के, तकरीबन चारे सैक्टरां विच रहे है, केरन, उड़ी, करगिल ते बटालिक वगैरह च 3 साल तकरीबन बिक्रमजीत होरां ने उत्थे सेवा निभाई हैगी। बिक्रमजीत सिंह तो समझने की कोशिश करांगे, जिहड़े इन्हां ने नाल जाके ऑपरेशन देखे हैगे आ उन्हां ते इन्हां ऑपरेशन विच फर्क की हैगा। बिक्रमजीत सिंह तुहाडा बहुत स्वागत है। ब्रिगेडियर KS कालो, इन्हां दा लंबा तजर्बा हैगा ते जम्मू कश्मीर विच वी इन्हां ने सेवा दी है, कि इन्हों समझ हैगी है कि किस तरीके वीडियो जनतक होने चाहिए कि नहीं होने चाहिए, इस सियासत होनी चाहिए कि नहीं होनी चाहिए, ये ब्रिगेडियर KS कालो तो समझ की कोशिश करा। कालो साहब तुहाडा बहुत स्वागत है। मालविंदर सिंह कंग भारतीय जनता पार्टी तो ने, रंजीता मेहता कांग्रेस तो ने, जसदेव सिंह आम आदमी पार्टी तो ने, सारे मेहमानों का बहुत स्वागत करते हैं। सब तो पहला सवाल रंजीता मेहता तुहानू करना चाहूँगा। रंजीता मेहता, सर्जिकल स्ट्राइक का सबूत सारे मंगते थे, हुण तुहाडे तो सारे कहिंदे आ माफ़ी मंगो, मंगोगे? मैनू अज तक ये समझ नहीं आता कि भाजपा जड़ी हैगी है बार बार राजनीति कर दी है ऐसे मुद्दों नू लेके, 600 दिन बाद आज किस गल दी लोड़ पैगी सी भाजपा नू? क्या भाजपा को तुसी सबूत मांगदे सीगे? कांग्रेस सबूत मांगदी सी? कदी भी नहीं मंगिया सबूत। की मांगदे सी फिर तुसी? की मांगदे सी रंजीता मेहता? की मांगदे सी फिर तुसी? सर्जिकल स्ट्राइक होई सी उसी दिन साडी पूर्व राष्ट्रीय अध्यक्ष सोनिया गांधी ने, साडे प्रेजेंट राष्ट्रीय अध्यक्ष राहुल गांधी ने इहदी सराहना कीती सी कि असीं सरकार दे नाल आ ते असीं इस कदम नूं बहुत चंगा मानदे आ ते असीं सराहना करदे आ, सेना ते सल्यूट करदे आ सेना नूं। इह भरम फैलाया गया सी तद वी ते भरम फैलाया जा रहा हुण वी। अज 600 दिनां बाद क्यों लोड़ पैंदी? तुसीं की मंगदे सी फिर? की मंगदे सी तुसीं? कुछ नहीं मंगदे सी, असीं कहिंदे सी कि भाजपा तद वी फर्जी सी ते भाजपा अज वी फर्जी है। तुसीं अज वी फर्जी कह रहे हो भारतीय जनता पार्टी नूं? बिल्कुल फर्जी कह रही हां। अज सेना दी जो हालात करके रख दित्ते ने इह भाजपा ने, अज उहनां दा जिहड़ा बजट सीगा जिहड़ा ऑर्डिनरी केबल फैक्ट्री तो जो सामान खरीदे जाते हैं और बजट 94% तो घटा के 50% तक लिया नौबत लाती है भाजपा सरकार ने, इसका जवाब कौन दूंगा? आज लेफ्टिनेंट जनरल को बयान देना पैंता है कि 18% साढ़े हथियार ने और विंटेज हो चुके ने, यानी कि उनका उपयोग नहीं किया जा सकता। आज उसका सबूत क्या भाजपा को चाहिए है? आज तुम्हें यह लगता है, तुम्हें लगता है कि उन्होंने सारी चीजों को कवर अप कर ली, ये सर्जिकल स्ट्राइक का वीडियो आया? बिल्कुल कर रहे हैं। ठीक है, आज सेना को वर्दियां नहीं है, आज सेना को टोपियां नहीं है, आज उन्होंने कहते कि तुम आप इन्हें खरीदो, आज नौबत क्यों नहीं आके दी? मैं आऊंगा, आऊंगा तुम्हारे को आऊंगा। जसदेव सिंह, ਤੁਸੀਂ ਬਹੁਤ ਕੁਝ ਮੰਗਦੇ ਸੀਗੇ, ਹੁਣ ਤੁਸੀਂ ਕੀ ਮੰਗੋਗੇ? ਦੇਖੋ, ਮੈਂ ਆਈ ਟੋਟਲੀ ਐਗਰੀ ਵਿਦ ਰਣਜੀਤਾ ਜੀ। ਨਾ ਤਾਂ ਉਸ ਟਾਈਮ ਕੇਜਰੀਵਾਲ, ਅਰਵਿੰਦ ਕੇਜਰੀਵਾਲ ਨੇ ਕਦੀ ਵੀ ਇਦਾਂ ਕਿਹਾ ਕਿ ਵੀ ਹਾਂਜੀ ਸਬੂਤ ਦਿਓ। ਉਸ ਵੇਲੇ ਬਕਾਇਦਾ ਜੋ ਸਟੇਟਮੈਂਟ ਉਹਨਾਂ ਨੇ ਇਸ਼ੂ ਕੀਤੀ ਸੀ ਟਵੀਟ ਦੇ ਉੱਪਰ, ਵੀਡੀਓ ਦੇ ਥਰੂ ਉਹਨਾਂ ਨੇ ਕਿਹਾ ਸੀਗਾ ਕਿ ਬਹੁਤ ਸ਼ਲਾਘਾਯੋਗ ਕਦਮ ਹੈ, ਅਸੀਂ ਮੋਦੀ ਦੇ ਨਾਲ ਹਾਂ, ਬਟ ਪਾਕਿਸਤਾਨ ਨੂੰ ਚੁੱਪ ਕਰਾਓ ਕਿਉਂਕਿ ਉੱਥੇ ਜਿਹੜੀ ਯੂਨਾਈਟਿਡ ਨੇਸ਼ਨਸ ਵਗੈਰਾ ਇਹ ਜਾ ਕੇ ਉੱਥੇ ਦੇਖ ਰਹੀਆਂ ਸੀਗੀਆਂ, ਅਤੇ ਇਹਨਾਂ ਨੇ ਕਿਹਾ ਸੀ ਵੀ ਜਾ ਕੇ ਉਹਨਾਂ ਨੂੰ ਚੁੱਪ ਕਰਾਓ। ਬਟ ਹੁਣ ਦੇਖੋ ਅਸਲ 'ਚ ਕੀ ਹੈ ਕਿ ਇਹਨਾਂ ਦਾ ਸੋਸ਼ਲ ਮੀਡੀਆ ਤੁਹਾਡੇ ਬਾਰੇ ਜਿਹੜਾ ਪ੍ਰੋਪਾਗੈਂਡਾ ਹੈ, ਤੁਸੀਂ ਉਦੋਂ ਪਾਕਿਸਤਾਨ ਦੀ ਬੋਲੀ ਬੋਲਦੇ ਸੀ ਸਾਰੇ। ਮੈਂ ਉਹੀ ਤਾਂ ਕਹਿ ਰਿਹਾ ਨਾ, ਇਹ ਪ੍ਰੋਪਾਗੈਂਡਾ ਤਾਂ ਹੁਣ ਇਹ ਪਿੱਛੇ ਸਟੇਟਮੈਂਟ ਜਿਹੜੀ ਸੁਖਪਾਲ ਸਿੰਘ ਖਹਿਰਾ ਨੇ ਦਿੱਤੀ ਸੀਗੀ, ਉਹਨਾਂ ਨੇ ਕਿਧਰੇ ਰੈਫਰੈਂਡਮ ਨੂੰ ਸਪੋਰਟ ਨਹੀਂ ਕੀਤਾ ਸੀਗਾ? ਉਹ ਛੱਡੋ ਉਸ ਇਸ਼ੂ, ਨਹੀਂ ਮੈਂ ਉਸ ਇਸ਼ੂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਸ ਇਸ਼ੂ ਦੀ ਗੱਲ ਨਹੀਂ ਕਰ ਰਿਹਾ ਜਸਦੇਵ ਸਿੰਘ, ਮੈਂ ਸਿਰਫ ਸਰਜੀਕਲ ਸਟ੍ਰਾਈਕ ਦੀ ਗੱਲ ਕਰ ਰਿਹਾ। ਮੈਂ ਦੋਨੋਂ ਗੱਲਾਂ ਤੁਹਾਨੂੰ ਦੱਸ ਰਿਹਾ ਨਾ, ਹੁਣ ਉਹਨਾਂ ਦੇ ਬਿਆਨਾਂ ਨੂੰ ਕਿਵੇਂ ਤੋੜਿਆ ਮਰੋੜਿਆ ਗਿਆ, ਇੱਦਾਂ ਹੀ ਅਰਵਿੰਦ ਕੇਜਰੀਵਾਲ ਨੇ ਵੀ ਉਸ ਵੇਲੇ ਇੱਕ ਵਾਰ ਵੀ, ਮੈਂ ਤੁਹਾਨੂੰ ਕਹਿ ਰਿਹਾ ਅੱਜ ਵੀ, ਅੱਜ ਦੀ ਡੇਟ 'ਚ ਵੀ ਕਹਿ ਰਿਹਾ ਅਰਵਿੰਦ ਕੇਜਰੀਵਾਲ ਨੇ, ਇੱਕ ਵਾਰ ਵੀ ਤੁਸੀਂ ਭਾਵੇਂ ਵੀਡੀਓ ਦੁਬਾਰਾ ਪਲੇ ਕਰ ਲਓ, ਹੀ ਨੈਵਰ ਸੈਡ ਇਟ ਕਿ ਵੀ ਹਾਂਜੀ ਕੋਈ ਸਬੂਤ ਦਿਓ। ਉਹਨਾਂ ਨੇ ਕਿਹਾ, ਹੀ ਸੈਡ ਕਿ ਪਾਕਿਸਤਾਨ ਨੂੰ ਚੁੱਪ ਕਰਾਓ, ਉਹਨਾਂ ਨੂੰ ਜਾ ਕੇ ਦੱਸੋ, ਠੀਕ ਹੈ ਨਾ, ਐਂਡ ਅਸੀਂ ਤੁਹਾਡੇ ਨਾਲ ਹਾਂ। ਬਟ ਦੇਖੋ, ਜਿਹੜਾ ਸਰਜੀਕਲ ਸਟ੍ਰਾਈਕ ਵਾਲਾ ਵੀਡੀਓ ਆਇਆ ਜਸਦੇਵ ਸਿੰਘ,
मतलब किस हद तक शर्मशार होना पै रहा है, फिर पेट्रोल डीजल दे प्राइसेस ए देखो ए ना एक तीर नाल दो निशाने निशाने कर रहे हैं। एक तो अच्छा पहली गल तुसी ये देखो कि कल जो मैनू पता लग्या कल सारी टीवी चैनल्स मैं किधर पढ़ रहा सीगा इकट्ठे दिखा रहे ए सर्जिकल स्ट्राइक्स दी वीडियो एंड यूज पता की कर रहे वर्ड एक्सक्लूसिव। एक्सक्लूसिव किवें हो सकदी है जदों सारे दिखा रहे है, ठीक है। मतलब इट मीनस कि प्रॉपर एक प्रोपागेंडा के तहत यह चीज प्लांट की गई है। और जिवें आ गए ना कि हाँ जी मोदी जी जान का खतरा है, पर पत्रकारों ने देखे ने भी कितों लैटर इशू हो होया मोदी जी जानू खतरा हो गया, अज ए हो गया शुरू। यार तुसी ये देखो ना इन्हां कोल इस वेले मुद्दे की ने। चलो मैं कहना सर्जिकल स्ट्राइक बिल्कुल आई स्टैंड विद इंडिया, ऑब्वियसली आई विल, ठीक है। बट मैं कहना ग्राउंड रियलिटी की अज कश्मीर, कश्मीर की ग्राउंड रियलिटी की है अज किस अज अज जिस हिसाब नाल उत्थे मिलिटेंसी वधी हुई है, ठीक है। इतनी पहला स्टेटमेंट आंदी है कि असी इनू ऑन एयर नहीं दिखा सकते क्योंकि देश दे हित च नहीं है, कि 21 महीने वास्ते बाद वही वीडियो कांग्रेस ने ਆਲਵੇਜ ਕਾਂਗਰਸ ਨੇ ਇੰਡੀਅਨ ਫੋਰਸਸ ਨੂੰ ਡੀਮੋਰਲਾਈਜ਼ ਕਰਨ ਦਾ ਕੰਮ ਕੀਤਾ। ਮੈਂ ਮੇਰੀ ਬੇਨਤੀ ਹੁਣ ਤੁਹਾਡਾ ਟਰਮ ਨਹੀਂ ਹੈ, ਮੇਰੀ ਬੇਨਤੀ ਭੈਣ ਜੀ ਹੁਣ ਮੈਨੂੰ ਬੋਲਣ। ਮੈਂ ਮੇਰੇ ਸਵਾਲ ਦਾ ਜਵਾਬ ਦਿਓ ਤੁਸੀਂ ਮਾਲਵਿੰਦਰ ਕੰਗ, ਇਹ ਵੀਡੀਓ ਰਿਲੀਜ਼ ਕਿਹਨੇ ਕੀਤਾ? गुलाम नबी आजाद कांग्रेस दे लीडर ऑफ ओपोजिशन इन राज्य सभा जिन्होंने सिखा दा नरसंहार किया पार्टी ने कि आर्मी जम्मू कश्मीर च नरसंहार करती है। कदी शीला दीक्षित का लड़का जिहड़ा दीक्षित है एमपी है मेंबर पार्लियामेंट कांग्रेस का दिल्ली तो कहता है आर्मी का चीफ गली का गुंडा है। कांग्रेस का जिहड़ा इतिहास है ना केपी जी, ये हमेशा ही भारतीय सेना नूं इन्होंने डीमोरलाइज करन दा काम किया। जदों ये डीजीएमओ जिहड़ा जिहड़ी डीजीएमओ वल्लों 2016 च उड़ी च अटैक होया पाकिस्तान द्वारा, साढ़े 18 जवान मरे, बदला लैण लई भारतीय सेना ने जिहड़ा इह सर्जिकल स्ट्राइक कीता और डीजीएमओ ने ऑफिशियल प्रेस कॉन्फ्रेंस करी। मेरे सवाल जवाब दिता, मैं सवाल कीता वीडियो रिलीज किने कीता? मैं कह रहा ना राजनीति करनी होंगी 2016 तो बाद यूपी दे इलेक्शन होए देखो सर्जिकल स्ट्राइक पांच जगह
इंडिया पैरा कमांडोज ने अटैक किया है, 12:30 रात को पहला अटैक आया, 6:15 सवेरे तक लास्ट अटैक गया, विच वॉज अ वेरी डेंजरस अटैक क्योंकि साढ़े फौज न बहुत कैजुअल्टी हो सकती थी, बट इट वॉज वेरी वैल प्लैंड, असी सारे अपने सोल्जर्स लैके वापस आ गए और उत्थे काफ़ी नुकसान किया, सो इट हैड अ टैक्टिकल वैल्यू और ऐसा अटैक कभी पहला नहीं होया। कांग्रेस के और वाजपेयी के टाइम विच भी LOC के अक्रॉस रेड्स हुई ने, बट दे वर लिमिटेड कि एक लोकेशन मैक्सिमम दो लोकेशन और वो अटैक्स होंगे सी पाकिस्तानी आर्मी की पोस्ट उपर डायरेक्टली। इस बारी इन्होंने पहली बारी जो लॉन्च पैड ने टेररिस्ट के उत्ते अटैक किए, दैट इज एक एस्पैक्ट। सैकेंड एस्पैक्ट यह है कि कांग्रेस और आम आदमी पार्टी के कुछ नुमाइंदा ने उस टाइम ये पॉइंट रेज किया कि तुसी इहदी एविडेंस दो। आई थॉट ये गलत पॉइंट हैगा क्योंकि जब इंडिया के डायरेक्टर जनरल मिलिट्री ऑपरेशन एक टेलीवाइज प्रेस कॉन्फ्रेंस विच दे रहे ने, ਉਹਦੀ ਕ੍ਰੈਡੀਬਿਲਿਟੀ ਹੈਜ਼ ਟੂ ਬੀ ਮੇਨਟੇਨਡ। ਇਹਦਾ ਮਤਲਬ ਵਿਕਰਮ ਜੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਫੌਜ ਦੀ ਕ੍ਰੈਡੀਬਿਲਿਟੀ ਤੇ ਸਵਾਲ ਚੁੱਕਿਆ ਗਿਆ ਉਦੋਂ। ਯੈਸ ਓਕੇ। ਥਰਡ ਐਸਪੈਕਟ ਇਹਦਾ ਇਹ ਆਉਂਦਾ ਕਿ BJP ਨੇ ਇਹ ਸਰਜੀਕਲ ਸਟ੍ਰਾਈਕਸ ਦਾ ਕੀ ਪੋਲੀਟੀਕਲ ਫਾਇਦਾ ਉਠਾਇਆ। ਨਾਓ ਦੈਟ ਇਜ਼ ਵੇਅਰ ਵੀ ਕਮ ਇਨ ਟੂ ਦ ਮੇਜਰ ਕੁਐਸਚਨ ਕਿ ਇਹ ਸਰਜੀਕਲ ਸਟ੍ਰਾਈਕਸ BJP ਨੇ ਕਿਸ ਤਰ੍ਹਾਂ ਐਕਸਪਲੋਇਟ ਕੀਤੀ। ਫੋਰ ਐਗਜ਼ਾਮਪਲ 2017 ਵਿੱਚ UP ਦੇ ਇਲੈਕਸ਼ਨ ਹੋਏ, ਉਹਦੇ ਵਿੱਚ BJP ਨੇ ਜਾ ਕੇ ਪੋਸਟਰ ਲਗਾਏ, ਉਹਦੇ ਵਿੱਚ ਇਹਨਾਂ ਨੇ ਆਪਣੇ ਇੱਕ ਮਿੰਟ ਰਿਕਾਲ ਕਰੋ ਕਾਰਗਿਲ ਵਾਰ ਦੇ ਬਾਅਦ BJP ਸੇਮ ਕਾਰਗਿਲ ਵਾਰ ਦੀ ਵਿਕਟਰੀ ਨੂੰ UP ਦੇ ਇਲੈਕਸ਼ਨ ਵਿੱਚ ਯੂਜ਼ ਕਰਨਾ ਚਾਹ ਰਹੀ ਸੀਗੀ, ਪਰ ਜਨਰਲ ਮਲਿਕ ਚੀਫ ਆਫ ਆਰਮੀ ਸਟਾਫ ਸੀ, ਉਹਨਾਂ ਨੇ ਵਾਜਪੇਈ ਨੂੰ ਡਾਇਰੈਕਟਲੀ ਕਿਹਾ ਕਿ ਤੁਸੀਂ ਆਰਮੀ ਔਰ ਪੋਲੀਟਿਕਸ ਨੂੰ ਮਿਕਸ ਨਾ ਕਰੋ, ਔਰ ਇਹ ਵਾਜਪੇਈ ਦੀ ਗ੍ਰੇਸ ਸੀਗੀ ਕਿ ਉਹਨਾਂ ਨੇ ਉਹਨਾਂ ਦੀ ਗੱਲ ਮੰਨ ਕੇ ਆਰਮੀ ਚੀਫ ਦੀ ਗੱਲ ਮੰਨ ਕੇ ਉਹਨਾਂ ਨੇ ਪੋਲੀਟਿਸਾਈਜ਼ ਨਹੀਂ ਕੀਤੀ। ਅੱਜ 636 ਦਿਨਾਂ ਦੇ ਬਾਅਦ BJP ਕਿਉਂ ਵੀਡੀਓ ਰਿਲੀਜ਼ ਕਰ ਰਿਹਾ ਹੈਗਾ ਸਰਜੀਕਲ ਸਟ੍ਰਾਈਕਸ ਦਾ, ਜਦ ਉਸ ਟਾਈਮ ਇਹਨਾਂ ਨੇ ਬਿਲਕੁਲ ਸਹੀ ਕਿਹਾ ਸੀ ਕਿ ਅਸੀਂ ਇਹਨੂੰ ਵੀਡੀਓ ਨੂੰ ਨਹੀਂ ਰਿਲੀਜ਼ ਕਰਾਂਗੇ, ਕਿਉਂ ਉਸ ਟਾਈਮ ਅਗਰ ਉਸ ਵੀਡੀਓ ਆਪਾਂ ਰਿਲੀਜ਼ ਕਰਦੇ ਹਾਂ ਉਹਦੇ ਵਿੱਚ ਕੀ ਪਤਾ ਲੱਗਦਾ, ਦੁਸ਼ਮਣ ਨੂੰ ਪਤਾ ਲੱਗਦਾ ਕਿ ਆਰਮੀ ਆਪਣੀ ਟੈਕਟੀਕਲ ਓਪਰੇਸ਼ਨਸ ਕਿਸ ਤਰ੍ਹਾਂ ਕੰਡਕਟ ਕਰਦੀ ਹੈ, ਕਿਸ ਸਾਈਡ ਤੋਂ ਫਾਇਰ ਮਾਰਦੀ ਹੈ, ਕਿਸ ਤਰ੍ਹਾਂ ਅਸੀਂ ਓਪਰੇਸ਼ਨ ਨੂੰ ਟਰੈਕ ਡਾਊਨ ਕਰ ਰਹੇ ਹਾਂ। ਹੁਣ ਸਾਫ਼ ਆ ਗਿਆ ਕਿ ਆਰਮੀ ਨੇ UAVs ਯੂਜ਼ ਕੀਤੀਆਂ ਨੇ, ਹੈਲਮੇਟ ਮਾਊਂਟਡ ਕੈਮਰਾਜ਼ ਵੀ ਯੂਜ਼ ਕੀਤੇ ਨੇ, ਕਿੱਥੋਂ ਕਿਸ ਅਸੀਂ ਅਲਰਟ ਕਰਤਾ ਉਹਨਾਂ ਨੂੰ, ਕਿਸ ਡਾਇਰੈਕਸ਼ਨ ਤੋਂ ਆਪਣਾ ਟੈਕਟੀਕਲੀ ਆਪਣਾ ਅਟੈਕਸ ਲਾਂਚ ਹੋਏ ਨੇ, ਵਾਟ ਇਜ਼ ਦ ਨੀਡ ਟੂ ਟੈਲ ਦੀ ਐਨੀਮੀ ਆਫ ਆਰ ਸੀਕ੍ਰੇਟ, ਖੇਤੀ ਕਰਨਾ ਚਾਹੁੰਦੀ, ਵੋਟਾਂ ਦੀ ਖੇਤੀ ਬਿਲਕੁਲ ਕਰ ਰਹੀ ਹੈ, ਔਰ ਮੈਨੂੰ ਲੱਗਦਾ ਇਹ BJP ਦੀ ਟਿਪੀਕਲ ਟੈਕਟਿਕ ਹੈ ਕਿ ਲੋਕਾਂ ਦੀ ਅਟੈਂਸ਼ਨ ਨੂੰ ਡਿਸਟ੍ਰੈਕਟ ਕਰਨ ਲਈ। ਅੱਜ ਤੁਸੀਂ ਦੇਖੋ ਜਿਹੜਾ ਡਾਲਰ ਹੈ ਅਗੇਂਸਟ ਰੁਪੀ ਲੋਸਟ ਪਲਮਟ ਕਰ ਗਿਆ ਇਨ ਮੈਨੀ ਮੈਨੀ ਪੀਰੀਅਡ, 69 ਰੁਪੀ, ਹਾਂ ਬਹੁਤ ਲੋ ਪਲਮਟ ਕਰ ਗਿਆ। ਤੁਸੀਂ ਅਗਰ ਦੇਖੋ ਕਿ BJP ਦੇ ਅੰਡਰ ਆਰਮੀ ਦਾ ਬਜਟ ਜਿਹੜਾ ਹੈ ਡਿਫੈਂਸ ਫੋਰਸ ਦਾ 1.47 ਆਫ GDP ਹੈ, ਵਿਚ ਇਜ਼ ਦ ਸੇਮ ਬਜਟ ਵਿਚ ਵਾਸ ਆਫਟਰ ਚਾਈਨਾ ਵਾਰ 1962। ਤੁਸੀਂ ਦੇਖੋ ਸਾਡੇ ਸੋਲਜਰਸ ਦੀ ਜਿਹੜੇ ਵਾਈਸ ਚੀਫ ਆਫ ਆਰਮੀ ਸਟਾਫ ਨੇ ਲੈਫਟੀਨੈਂਟ ਜਨਰਲ ਸਰਦ ਚੰਦ, ਉਹਨੇ ਰਿਟਾਇਰ ਹੋਏ ਨੇ, ਪਾਰਲੀਮੈਂਟਰੀ ਕਮੇਟੀ ਔਨ ਡਿਫੈਂਸ ਵਿੱਚ ਉਹਨਾਂ ਨੇ ਬੜਾ ਕਲੀਅਰ ਬਿਆਨ ਦਿੱਤਾ, ਰਿਟਨ ਬਿਆਨ ਹੈ, ਕੋਈ ਵੀ ਦੇਖ ਸਕਦਾ ਹੈ ਕਿ ਇੰਡੀਆ ਇਜ਼ ਨਾਟ ਰੈਡੀ ਫਾਰ ਅ ਟੂ ਫਰੰਟ ਵਾਰ। 65% ਆਫ ਇੰਡੀਆ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੁਕਾਉਣ ਦੇ ਲਈ ਇਹ ਸਰਜੀਕਲ ਸਟ੍ਰਾਈਕ ਦਾ ਵੀਡੀਓ ਆਇਆ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵਿਕਰਮਜੀਤ ਸਿੰਘ? ਇੱਕ ਮਿੰਟ KP, ਕਿਉਂਕਿ ਮੁੱਦਾ ਇਹ ਹੈਗਾ ਕਿ BJP ਨੇ ਪਾਕਿਸਤਾਨ ਨੂੰ ਕੀ ਕੀਤਾ ਜੋ ਪਾਕਿਸਤਾਨ ਦੀ ਟੈਰਰਿਜ਼ਮ ਬੰਦ ਕੀਤੀ ਹੈ, ਹੈਜ਼ ਇਟ। ਚਲੋ ਠੀਕ ਹੈ, ਇਹ ਸਵਾਲ ਮੈਂ ਲਊਂਗਾ ਬ੍ਰੇਕ ਤੋਂ ਬਾਅਦ, ਬ੍ਰੇਕ ਤੋਂ ਬਾਅਦ ਲਊਂਗਾ, ਇੱਕ ਬ੍ਰੇਕ ਲੈਣੀ ਹੈ ਛੋਟੀ ਜਿਹੀ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਫੌਜ ਦਾ ਮਨੋਬਲ ਆ ਜਿਹੜਾ ਉਹ ਇਹਦੇ ਨਾਲ ਉਤਾਂਹ ਹੋਇਆ ਜਾਂ ਥੱਲੇ ਗਿਆ, ਫੌਜ ਇਸ ਸਾਰੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੀ ਹੈਗੀ ਆ, ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈਗਾ ਕਿਉਂਕਿ ਸਿਆਸਤ ਤਾਂ ਆਪਣੀ ਕਹਾਣੀ ਬਿਆਨ ਕਰ ਰਹੀ ਹੈ। ਬ੍ਰੇਕ ਤੋਂ ਬਾਅਦ ਆ ਕੇ ਸਾਡਾ ਬ੍ਰਿਗੇਡੀਅਰ KS ਕਾਲੂ ਹੈਗੇ, ਉਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ। ਮੇਰੇ ਹਿਸਾਬ 'ਚ ਤੋਂ ਫੇਕ ਲੱਗ ਰਿਹਾ ਹੈ, ਔਰ ਉਹ ਤਬ ਤੱਕ ਫੇਕ ਲੱਗੇਗਾ ਜਬ ਤੱਕ ਭਾਰਤ ਸਰਕਾਰ ਆਪਣੀ ਤਰਫ ਸੇ ਸਬੂਤ ਨਹੀਂ ਦੇਤੀ। ਇਹ ਜੋ ਪਾਕਿਸਤਾਨ ਅੰਤਰਰਾਸ਼ਟਰੀ ਸਤਰ ਕੇ ਉੱਪਰ ਭਾਰਤ ਕੋ ਝੂਠਾ ਬਦਨਾਮ ਕਰਨੇ ਕੀ ਕੋਸ਼ਿਸ਼ ਕਰ ਰਹਾ ਹੈ, ਇਸਕੋ ਵੀ ਬੇਨਕਾਬ ਕਰੇ। ਵਿਸ਼ਵਸਨੀਯਤਾ ਕੋ ਸੁਰੱਖਿਅਤ ਰੱਖਣੇ ਕੇ ਲੀਏ, ਇਹਨੇ ਗਲਤ ਸਾਬਿਤ ਕਰਨੇ ਕੇ ਲੀਏ ਜੋ ਵੀ ਕਰ ਸਕਤੇ ਹੈ ਕਰਨਾ ਚਾਹੀਏ। ਸਵਾਲ ਇੱਕੋ ਹੀ ਅਸੀਂ ਪੁੱਛ ਰਹੇ ਹਾਂ, ਸਰਜੀਕਲ ਸਟ੍ਰਾਈਕ ਦਾ ਵੀਡੀਓ ਸਾਹਮਣੇ ਆਉਣ ਤੇ ਹੁਣ ਸਿਆਸਤ 'ਚ ਰੋਲਾ ਕਿਉਂ ਹੈ? ਬ੍ਰਿਗੇਡੀਅਰ KS ਕਾਲੋ, ਮੈਂ ਹੁਣ ਸਿਆਸਤਦਾਨਾਂ ਕੋਲ ਬਾਅਦ ਜਾਊਂਗਾ, ਬ੍ਰਿਗੇਡੀਅਰ KS ਕਾਲੋ, ਫੌਜ ਬਹੁਤ ਮਾਣ ਮਹਿਸੂਸ ਕਰ ਰਹੀ ਹੈ ਕਿ ਵੀਡੀਓ ਬਾਹਰ ਆਇਆ, ਜਾਂ ਜਿਵੇਂ ਵਿਕਰਮਜੀਤ ਹਰਾ ਨੇ ਕਿਹਾ ਕਿ ਜਿਹੜਾ ਸਾਡਾ ਟੈਕਟਿਕਸ ਸੀਗਾ ਉਹ ਅਸੀਂ ਜਨਤਕ ਕਰ ਦਿੱਤਾ?
ਨਹੀਂ ਇਹ ਜੋ ਸਟ੍ਰੈਟਜੀ ਸੀਗੀ ਦੇਖੀਏ ਬੜੀ ਪਲੈਨਿੰਗ ਸੂਝ ਬੂਝ ਦੇ ਨਾਲ ਬੜੀ ਹਾਇਸਟ ਲੈਵਲ ਪਲੈਨਿੰਗ ਔਰ ਕੋਆਰਡੀਨੇਸ਼ਨ ਹੋਈ ਔਰ ਮੈਂ ਸਮਝਦਾ ਹਾਂ ਇਹ ਫੈਸਲਾ ਕੋਈ ਛੋਟੀ ਪੱਧਰ 'ਤੇ ਨਹੀਂ ਹੋਇਆ ਕੈਬਨਿਟ ਕਮੇਟੀ ਔਰ ਬਲਕਿ ਫੌਜ ਮੇਰਾ ਸਵਾਲ ਇਹ ਨਹੀਂ ਸੀਗਾ ਕੈਬਨਿਟ ਕਮੇਟੀ ਨੇ ਫੈਸਲਾ ਕੀਤਾ ਜਾਂ ਪ੍ਰਧਾਨ ਮੰਤਰੀ ਨੇ ਕੀਤਾ ਮੇਰਾ ਸਵਾਲ ਇਹ ਨਹੀਂ ਸੀਗਾ ਮੇਰਾ ਸਵਾਲ ਇਹ ਹੈ ਵੀਡੀਓ ਜੰਤੀ ਕਰਨ ਵਾਲਾ ਫੈਸਲਾ ਉਹ ਫੌਜ ਨੂੰ ਪਸੰਦ ਹੈ ਜਾਂ ਨਹੀਂ ਮੈਨੂੰ ਇੱਕ ਫੌਜੀ ਹੋਣ ਦੇ ਨਾਤੇ ਦੱਸਿਓ ਨਹੀਂ ਬਿਲਕੁਲ ਗੱਲ ਇਹ ਵੇ ਕਿ ਉਹ ਐਕਚੁਅਲ ਡਾਊਟ ਕ੍ਰੀਏਟ ਕੀਤੇ ਗਏ ਵਿੱਚ ਕਿ ਸਰਜੀਕਲ ਸਟ੍ਰਾਈਕ ਦੇ ਬਾਰੇ ਕੁਐਸਚਨ ਰੇਜ਼ ਕੀਤੇ ਗਏ ਕਿ ਹੋਈ ਹੈ ਕਿ ਨਹੀਂ ਹੋਈ ਪਾਕਿਸਤਾਨ ਦੀ ਤਰਫੋਂ ਵੀ ਹੋਏ ਇਸ ਵਾਸਤੇ ਇਹ ਕਰ ਦੇਣਾ ਜਨਤਕ ਤੌਰ ਤੇ ਕਿਉਂਕਿ ਪਹਿਲਾਂ ਕਰ ਦਿੱਤਾ ਗਿਆ ਸੀ ਜਨਤਕ ਫੌਜ ਜੋ ਹੈ ਉਹ ਸਰਕਾਰ ਦੇ ਥੱਲੇ ਕੋਈ ਵੀ ਜਿਹੜੀ ਸਰਕਾਰ ਹੈ ਉਹ ਥੱਲੇ ਕੰਮ ਕਰਦੀ ਹੈ ਜੇ ਇਹ ਸਰਕਾਰ ਨੇ ਫੈਸਲਾ ਲਿਆ ਸਰਕਾਰ ਨੇ ਜਨਤਕ ਕਰਨ ਦਾ ਇਹਦੇ ਚ ਫੌਜ ਦਾ ਫੈਸਲਾ ਨਹੀਂ ਇਹਦਾ ਮਤਲਬ ਫੌਜ ਚਾਹ ਕੇ ਵੀ ਇਤਰਾਜ਼ ਨਹੀਂ ਜਿਤਾ ਸਕਦੀ ਫੌਜ ਦਾ ਫੈਸਲਾ ਨਹੀਂ ਬ੍ਰਿਗੇਡੀਅਰ ਕੇਐਸ ਕਾਲੋ ਮੈਂ ਤੁਹਾਡੇ ਦਾ ਫੌਜ ਚਾਹ ਕੇ ਵੀ ਇਤਰਾਜ਼ ਨਹੀਂ ਜਿਤਾ ਸਕਦੀ ਨਾ ਫੌਜ ਨਹੀਂ ਕਰ ਸਕਦੀ ਨਾ ਨਹੀਂ ਕਰ ਸਕਦੀ ਇਤਰਾਜ਼ ਨਹੀਂ ਕਰ ਸਕਦੀ ਵਿਕਰਮਜੀਤ ਇਹ ਬੜੀ ਵੱਡੀ ਸਟੇਟਮੈਂਟ ਹੈਗੀ ਮੇਰੀ ਗੱਲ ਸੁਣੋ ਫੌਜ ਮੈਂ ਮੈਨੂੰ ਲੈਟ ਮੀ ਸਪੀਕ ਇੱਕ ਮਿੰਟ ਵਿਕਰਮ ਸੁਣ ਲਈ ਇਹਨਾਂ ਦੀ ਗੱਲ ਪੂਰੀ ਹਾਂ ਬੋਲੋ ਤੇ ਫੌਜ ਬਿਲਕੁਲ ਨਹੀਂ ਇਹਦੇ ਤੇ ਇਹ ਫੈਸਲਾ ਤੇ ਫੌਜ ਨੇ ਤੇ ਐਕਸ਼ਨ ਕੀਤਾ ਔਰ ਕਾਮਯਾਬ ਹੋਇਆ ਤੇ ਉਦੋਂ ਕੁਐਸਚਨ ਰੇਜ਼ ਕੀਤੇ ਗਏ ਤੇ ਹੁਣ ਡਾਊਟ ਕਲੈਰੀਫਾਈ ਹੋ ਗਏ ਫੌਜ ਚਾਹੇ ਜਾਂ ਨਾ ਚਾਹੇ ਸਰਕਾਰ ਦਾ ਫੈਸਲਾ ਸਰਕਾਰ ਨੇ ਕੀਤਾ ਉਹਦੇ ਕਈ ਐਂਗਲ ਕਈ ਪੱਖ ਹੋ ਸਕਦੇ ਨੇ ਫੌਜ ਦਾ ਮਨੋਬਲ ਉਸੇ ਟਾਈਮ ਉੱਚਾ ਹੋ ਗਿਆ ਸੀ ਜਦੋਂ ਕਿ ਇਹ ਸਰਜੀਕਲ ਸਟ੍ਰਾਈਕ ਸਕਸੈਸਫੁਲ ਹੋਈ ਸੀ ਜਦੋਂ ਸਾਡੇ 38-40 ਉਨਕੇ ਪਾਕਿਸਤਾਨ ਦੇ ਜਿਹੜੇ 38-2 ਸੋਲਜਰ ਵੀ ਸਨ ਉਹ ਮਾਰੇ ਗਏ ਉਹ ਸਹੀ ਸਲਾਮਤ ਆਪਣੇ ਫੌਜੀ ਵਾਪਸ ਆ ਗਏ ਤੇ ਉਹਦੇ 'ਚ ਕੋਈ ਗੱਲ ਰਹਿ ਹੀ ਨਹੀਂ ਪਰ ਉਹਦੇ ਨਾਲ ਗੱਲ ਲੇਵੇ ਜਿਹੜੀ ਹੁਣ ਇਸ ਟਾਈਮ ਜੁੜੀ ਹੋਈ ਗੱਲ ਜਿੱਥੇ ਫੌਜ ਬੋਲੇ ਨਾ ਬੋਲੇ ਮਗਰ ਸਾਬਕਾ ਫੌਜੀ ਬੋਲਦੇ ਨੇ ਫੌਜ ਵੀ ਬੋਲਦੀ ਹੈ ਵਿੱਚ ਉਹ ਇਹ ਵੇ ਕਿ ਫੌਜ ਦੇ ਬਾਰੇ ਸਿਆਸਤ ਕਰਨਾ ਸਿਆਸਤ ਉਚਿਤ ਨਹੀਂ ਇਹ 'ਚ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਜਿਹੜੇ ਕਿ ਫੌਜ ਵੱਲ ਧਿਆਨ ਦੇਣ ਦੀ ਲੋੜ ਹੈ ਗੱਲ ਇਹ ਵੇ ਕਿ 1.57 ਬਜਟ ਜੋ ਹੈ ਉਹ 1.57 ਲੈਟ ਮੀ ਸਪੀਕ 1.57 ਬਜਟ ਜੋ ਹੈ ਕਿ ਪਾਰਲੀਮੈਂਟ ਕਮੇਟੀ ਆਨ ਡਿਫੈਂਸ ਉਹਨੇ ਰਿਕਮੈਂਡ ਕੀਤਾ ਸੀ 3% ਹੋਣਾ ਚਾਹੀਏ ਫਿਲਿਪਸ ਕੰਪੋਜ਼ ਕਮੇਟੀ ਉਹਨੇ ਪਠਾਨਕੋਟ ਜੋ ਏਅਰਬੇਸ 'ਤੇ ਅਟੈਕ ਹੋਇਆ ਉਦੋਂ ਬਾਅਦ ਉਹਨੇ ਸਿਫਾਰਿਸ਼ਾਂ ਕੀਤੀਆਂ ਹਾਲੇ ਤੱਕ ਲਾਗੂ ਨਹੀਂ ਹੋਈਆਂ ਔਰ ਇੱਦਾਂ ਦੇ ਜਿਹੜੇ ਕਿ ਦੇਖੋ ਇੱਕ ਰਹਿ ਕੇ ਇੱਕ ਪੈਨਸ਼ਨ ਦਾ ਮੁੱਦਾ ਹਲੇ ਵਿੱਚ ਲੜਕ ਰਿਹਾ ਸੋ ਇਹ ਉਹ ਕਿਉਂਕਿ ਬਹੁਤ ਸਾਰੀਆਂ ਹਲੇ ਚੀਜ਼ਾਂ ਨੇ ਜਿਹੜੀਆਂ ਕਿ ਸ਼ਾਰਟੇਜ ਆਫ ਇਕੁਇਪਮੈਂਟ ਜੇ ਉਹ ਆਪਾਂ ਹੁਣ ਜ਼ਿਆਦਾ ਉਹਦੇ ਬਾਰੇ ਗੱਲ ਇਹ ਤਾਂ ਠੀਕ ਹੈ ਸਰਜੀਕਲ ਸਟ੍ਰਾਈਕ ਜਿਹੜੀ ਇਕੁਇਪ ਕੀਤਾ ਗਿਆ ਉਹਨਾਂ ਨੂੰ ਪੂਰਾ ਲਸ਼ਕਰ ਆਮ ਸਭ ਕੁਝ ਦੇ ਦੂਗੇ ਉਹ ਠੀਕ ਹੈ ਮਗਰ ਹਾਲੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ ਜਿਹੜੀਆਂ ਕਿ ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਸਿਰਫ ਸਿਆਸਤ ਨਹੀਂ ਕਰਨੀ ਚਾਹੀਦੀ ਜਵਾਬ ਦੇ ਦਿਓ ਤੁਸੀਂ ਇਹ ਫੌਜ ਦੇ ਵਿੱਚ ਜਿਹੜੀਆਂ ਖਾਮੀਆਂ ਹੈਗੀਆਂ ਜਿਹੜੇ ਇਕੁਇਪਮੈਂਟਸ ਦੀ ਕਮੀ ਆ ਜਾਂ ਤੁਸੀਂ ਕਹਿ ਰਹੇ ਹੋ ਜਿੰਨਾ ਬਜਟ ਹੋਣਾ ਚਾਹੀਦਾ ਉਹ ਸਾਰੀਆਂ ਖਾਮੀਆਂ ਨੂੰ ਅਤੇ ਸਰਕਾਰ ਨੇ ਆਪਣੀਆਂ ਖਾਮੀਆਂ ਨੂੰ ਲੁਕਾਉਣ ਵਾਸਤੇ ਇਹ ਸਰਜੀਕਲ ਸਟ੍ਰਾਈਕ ਦਾ ਵੀਡੀਓ ਜਨਤਕ ਕੀਤਾ ਦੇਖੀਏ ਇਹਦੇ ਬਹੁਤ ਸਾਰੇ ਸਿਆਸੀ ਪਹਿਲੂ ਵੀ ਨੇ ਅਤੇ ਖਾਮੀਆਂ ਵੀ ਲੁਕਾਉਣ ਵਾਸਤੇ ਧਿਆਨ 'ਤੇ ਇਹ 'ਚ ਕੋਈ ਸ਼ੱਕ ਨਹੀਂ ਮੈਂ ਹੁਣ ਸਿਆਸਤ ਦੇ ਬਾਰੇ ਜੇ ਗੱਲ ਕਰਾਂ ਤਾਂ ਫਿਰ ਤੁਹਾਨੂੰ ਇੱਥੇ ਮੁਸ਼ਕਲ ਹੋ ਜਾਏਗੀ ਗੱਲ ਇਹ ਕਿ ਇਹ ਤਾਂ ਹੈ ਹੀ ਹੈ ਸਿਆਸਤ ਤਾਂ ਹੈ ਹੀ ਹੈ ਇਹ ਮੌਕਾ ਦੇਖਿਆ ਗਿਆ ਮੌਕਾ ਹੁਣ ਅਗਲੇ ਇਲੈਕਸ਼ਨ ਹਾਂਜੀ 2019 ਦਾ ਮੌਕਾ 2019 ਦਾ ਮੌਕਾ ਤਾਂ ਜੋ ਪਾਕਿਸਤਾਨ 'ਚ ਹੋ ਰਿਹਾ ਪਾਕਿਸਤਾਨ 'ਚ ਅਗਲੇ ਮਹੀਨੇ ਇਲੈਕਸ਼ਨ ਹੋ ਰਹੀ ਹੈ ਬਹੁਤ ਵੈਲਿਡ ਪੁਆਇੰਟ ਹੈ ਬਹੁਤ ਵੈਲਿਡ ਪੁਆਇੰਟ ਪਾਕਿਸਤਾਨ 'ਚ ਇਲੈਕਸ਼ਨ ਹੋ ਰਹੀ ਹੈ ਅਗਲੇ ਮਹੀਨੇ ਦੇਖੋ ਨਵਾਜ਼ ਸ਼ਰੀਫ ਨੇ ਉਦੋਂ ਕਿਹਾ ਸੀ ਉਦੋਂ ਸੈਨਾ ਮੁਖੀ ਨੇ ਕਿਹਾ ਸੀ ਪਾਕਿਸਤਾਨ ਦਾ ਕਿ ਇਹ ਸਰਜੀਕਲ ਸਟ੍ਰਾਈਕ ਨਹੀਂ ਹੋਈ ਤੇ ਇਹ ਨਹੀਂ ਨਹੀਂ ਫਿਰ ਇੱਕ ਮੈਂ ਕੇਪੀ ਜੀ ਮੈਨੂੰ ਲੈਟ ਮੀ ਕੰਪਲੀਟ ਤੇ ਉਦੋਂ ਉਸ ਚੀਜ਼ ਨੂੰ ਲੈ ਕੇ ਹੁਣ ਉੱਥੇ ਸਿਆਸਤ ਹੋਏਗੀ ਕਿ ਬਾਈ ਦੇਖੋ ਨਵਾਜ਼ ਸ਼ਰੀਫ ਦੀ ਪਾਰਟੀ ਤੇ ਆਹ ਕਹਿੰਦੀ ਸੀ ਤੇ ਇੰਡੀਆ ਨੇ ਆਹ ਕਹਿਤਾ ਦੇਖੋ ਦਿਖਾਤੀ ਫੁਟੇਜ ਵਿਕਰਮਜੀਤ ਜਿਹੜੀ ਗੱਲ ਹੁਣ ਇਹਨਾਂ ਨੇ ਲਾਸਟ ਵਿੱਚ ਕਹੀ ਹੈ ਕਿ ਪਾਕਿਸਤਾਨ ਦੇ ਵਿੱਚ ਇਲੈਕਸ਼ਨ ਹੈਗੀਆਂ ਹੁਣ ਪਾਕਿਸਤਾਨ ਦੇ ਇਲੈਕਸ਼ਨ 'ਤੇ ਇਸ ਦਾ ਅਸਰ ਪਾਉਣ ਲਈ ਕੀਤਾ ਜਾਂ ਹਿੰਦੁਸਤਾਨ ਦੀ ਸਿਆਸਤ 'ਤੇ ਅਸਰ ਪਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਨਹੀਂ ਦੇਖੋ ਜੀ ਇਹਨਾਂ ਦੀ ਜਿਹੜੀ ਕੈਲਕੂਲੇਸ਼ਨਸ ਬੀਜੇਪੀ ਦੀ ਕਲੀਅਰਲੀ ਸ਼ੋਅ ਕਰ ਰਹੀਆਂ ਨੇ ਦੇਅਰ ਕੈਲਕੂਲੇਸ਼ਨਸ ਆਰ ਫਸਟ ਦੇਅਰ ਓਨ ਡੋਮੈਸਟਿਕ ਪੋਲੀਟੀਕਲ ਕੈਲਕੂਲੇਸ਼ਨਸ ਪਾਕਿਸਤਾਨ ਦੀ ਸਿਆਸਤ ਨੂੰ ਇਹ ਪਟੈਂਡ ਕਰ ਰਹੇ ਨੇ ਕਿ ਅਸੀਂ ਪਾਕਿਸਤਾਨ ਦੀ ਸਿਆਸਤ ਤੋਂ ਇਨਫਲੂਐਂਸ ਕਰੀਏ ਐਕਚੁਲੀ ਕੀ ਹੋਇਆ ਕਿ ਬੀਜੇਪੀ ਦਾ ਆਪਣਾ ਫਾਰਮਰ ਮਿਨਿਸਟਰ ਅਰੁਣ ਸ਼ੌਰੀ ਨੇ ਟੀਵੀ 'ਤੇ ਕਿਹਾ ਕਿ ਇਹ ਸਰਜੀਕਲ ਨਹੀਂ ਫਰਜੀਕਲ ਸਟ੍ਰਾਈਕਸ ਨੇ ਉਹ ਤਾਂ ਇਹਨਾਂ ਰਿਐਕਸ਼ਨ ਕਰਕੇ ਇਹਨਾਂ ਨੇ 3 ਦਿਨ ਬਾਅਦ ਇਹ ਵੀਡੀਓ ਰਿਲੀਜ਼ ਕੀਤਾ ਅਰੁਣ ਸ਼ੌਰੀ ਨੇ ਜਵਾਬ ਹੈ ਅਰੁਣ ਸ਼ੌਰੀ ਦਾ ਜਵਾਬ ਪਾਰਟਲੀ ਪੁਆਇੰਟ ਇਹ ਹੈਗਾ ਕਿ ਗਵਰਨਮੈਂਟ ਹੈਜ਼ ਨੋਟ ਰਿਲੀਜ਼ ਦੀਜ਼ ਵੀਡੀਓਜ਼ ਆਫੀਸ਼ਲੀ ਇਹਨਾਂ ਨੇ ਲੀਕ ਕੀਤਾ ਫੌਜ ਦੀ ਟੋਪ ਸੀਕਰੇਟ ਜਿਹੜੀ ਇਨਫੋਰਮੇਸ਼ਨ ਹੈ ਇਹ ਲੀਕ ਹੋਈ ਹੈ ਹੈਜ਼ ਆਰਮੀ ਔਰ ਗਵਰਨਮੈਂਟ ਲਾਂਚਡ ਐਨ ਇਨਕੁਆਇਰੀ ਕਿ ਕਿੱਥੋਂ ਆਏ ਨੇ ਵੀਡੀਓਜ਼ ਠੀਕ ਹੈ ਕੋਈ ਮੈਨੂੰ ਪ੍ਰੈਸ ਰਿਲੀਜ਼ ਦੇ ਸਕਦੇ ਹੋ ਤੁਸੀਂ ਕਿ ਗਵਰਨਮੈਂਟ ਕਹਿ ਰਹੀ ਹੈ ਇਹ ਵੀਡੀਓ ਫੁਟੇਜ ਆ ਸਾਡਾ ਅਸੀਂ ਰਿਲੀਜ਼ ਕਰ ਰਹੇ ਹਾਂ ਇਹ ਸਾਡਾ ਕੀਤਾ ਇਹਨਾਂ ਨੇ ਲੀਕ ਕੀਤਾ ਫੌਜ ਵਿੱਚ ਇੰਨੇ ਸਟ੍ਰਿਕਟ ਰੂਲਸ ਨੇ ਕਿ ਤੁਸੀਂ ਇੱਕ ਤੁਸੀਂ ਆਪਣੀ ਬਟਾਲੀਅਨ ਲੋਕੇਸ਼ਨ ਦੱਸ ਦਿਓ ਨਾ
ਉੱਥੇ ਕੋਰਟ ਮਾਰਸ਼ਲ ਹੋਇਆ ਬ੍ਰਿਗੇਡੀਅਰ ਉਹਦਾ ਵੀ ਹੋਇਆ ਸੀਗਾ ਜਿਹੜਾ ਜਿਹੜੇ ਜਵਾਨ ਨੇ ਰੋਟੀ ਦੀ ਗੱਲ ਕੀਤੀ ਸੀਗੀ ਕਿ ਰੋਟੀ ਦਾ ਜਿਹੜਾ ਵੀਡੀਓ ਆਇਆ ਸੀ ਤੇ ਇਹਨਾਂ ਨੇ ਨਾ ਰੌਲਾ ਪਾਤਾ ਸੀਗਾ ਜੀ ਇਹਦੇ ਨੇ ਕਿਉਂਕਿ ਇਹਨਾਂ ਦੀ ਜਿਹੜੀ ਮਿਲਟਰੀ ਇਮੇਜ ਇਹਨਾਂ ਨੇ ਬਣਾਈ ਹੈ ਨਾ ਕਿ ਅਸੀਂ ਸੈਨਿਕਾਂ ਨੂੰ ਬਹੁਤ ਕਰ ਰਹੇ ਹਾਂ ਉਹ ਪੰਕਚਰ ਹੋ ਜਾਂਦੀ ਠੀਕ ਠੀਕ ਹੈ ਮਾਨਵਿੰਦਰ ਸਿੰਘ ਕੰਗ ਤੁਸੀਂ ਸਾਰੇ ਕਹਿ ਰਹੇ ਹੋ ਕਾਂਗਰਸ ਮਾਫੀ ਮੰਗੇ ਆਮ ਆਦਮੀ ਪਾਰਟੀ ਮਾਫੀ ਮੰਗੇ ਤੁਸੀਂ ਜੇ ਵੀਡੀਓ ਨਹੀਂ ਦੱਸ ਸਕਦੇ ਤੁਸੀਂ ਨਹੀਂ ਜਨਤਕ ਕੀਤਾ ਫਿਰ ਤੁਸੀਂ ਮਾਫੀ ਮੰਗ ਲਓ ਨਹੀਂ ਹਾਂ ਵੀਡੀਓ ਦੀ ਅਥੈਂਟਿਸਿਟੀ ਜਦੋਂ ਤੱਕ ਗੱਲ ਹੈ ਆਰਮੀ ਦੇ ਆਫੀਸਰਸ ਨੇ ਆ ਕੇ ਕਲੈਰੀਫਾਈ ਕੀਤਾ ਫਿਰ ਗੱਲ ਰਾਜਨੀਤੀ ਦੀ ਹੈ ਇਹ ਕੀਤੀ ਲੀਕ ਕਿਨੇ ਕੀਤੀ ਮੇਰਾ ਸਵਾਲ ਹੈ ਤੁਸੀਂ ਮੇਰੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦੇ ਜਾਂ ਤੁਸੀਂ ਕਹਿ ਰਹੇ ਹੋ ਵੀ ਰਾਜਨੀਤੀ ਤੁਸੀਂ ਇਹ ਕਹੋ ਮਾਨਵ ਸਿੰਘ ਕੰਗ ਮੈਂ ਤੁਹਾਨੂੰ ਦੱਸਦਾ ਤਾਂ ਮੈਂ ਤੁਹਾਨੂੰ ਜਵਾਬ ਦੇਣਾ ਤੁਸੀਂ ਇਹ ਕਹੋ ਕਿ ਮੇਰਾ ਮੈਨੂੰ ਇਹ ਸਵਾਲ ਪਸੰਦ ਨਹੀਂਗਾ ਨਹੀਂ ਨਹੀਂ ਮੈਂ ਤਾਂ ਤੁਹਾਡੇ ਹਰ ਸਵਾਲ ਦਾ ਜਵਾਬ ਦੇ ਰਿਹਾ ਰਾਜਨੀਤੀ ਕੇਪੀਜੀ ਉਸ ਦਿਨ ਹੋਈ ਸੀ ਜਿੱਦਣ ਫੌਜ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਉਠਾਏ ਸੀ ਉਦੋਂ ਤਾਂ ਸਬੂਤ ਚਾਹੀਦਾ ਸੀ ਔਰ ਕਿਸ ਹੱਦ ਤੱਕ ਚਲੇਗੀ ਕਾਂਗਰਸ ਵੀ ਉਹਨਾਂ ਨੇ ਆਰਮੀ ਚੀਫ ਨੂੰ ਗਲੀ ਦਾ ਗੁੰਡਾ ਤੱਕ ਕਹਿਤਾ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਤੇ ਅੱਜ ਉਹਨਾਂ ਨੂੰ ਅਗਰ ਸਬੂਤ ਮਿਲ ਵੀ ਗਿਆ ਔਰ ਜਿਹਦੇ ਨਾਲ ਸਾਰੇ ਮੁਲਕ ਚ ਉਤਸ਼ਾਹ ਆਮ ਬੰਦਿਆਂ ਚ ਤੇ ਫਿਰ ਮੈਨੂੰ ਲੱਗਦਾ ਵੀ ਕਾਂਗਰਸ ਨੂੰ ਮਾਫੀ ਮੰਗਣੀ ਚਾਹੀਦੀ ਹੈ ਸਾਨੂੰ ਇਹਦੇ ਨਾਲ ਰਣਜੀਤ ਮਹਿਤਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕੰਗ ਸਾਹਿਬ ਨੂੰ ਨਾ ਤਾਂ ਇਸ ਗੱਲ ਤੇ ਸ਼ਰਮ ਆਉਂਦੀ ਹੈ ਤੇ ਨਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ ਕਿ ਸਰਜੀਕਲ ਸਟ੍ਰਾਈਕ ਤੋਂ ਬਾਅਦ 146 ਸੈਨਿਕਾਂ ਦੀ ਹੱਤਿਆ ਹੋਈ ਹੈ 1600 ਵਾਰ ਪਾਕਿਸਤਾਨ ਨੇ LOC ਕ੍ਰੋਸ ਕੀਤਾ ਜਨਾਬ 1600 ਇਟਸ ਅ ਬਿਗ ਅਮਾਉਂਟ 1600 ਬਹੁਤ ਵਾਰ ਹੁੰਦਾ ਕਿ ਉਸ ਸਰਹੱਦ ਪਾਰ ਕੇ ਇੱਧਰ ਆਏ ਨੇ 79 ਵਾਰ ਆਤੰਕੀ ਹਮਲੇ ਹੋ ਗਏ ਅੱਜ ਤੁਸੀਂ ਕੋਈ ਵੀ ਪਾਕਿਸਤਾਨ ਦੇ ਖਿਲਾਫ ਖੋਜ ਠੋਸ ਨੀਤੀ ਬਣਾਈ ਹੈ ਕਿ ਉਹ ਬਾਰ ਬਾਰ ਐਸੀ ਚੀਜ਼ਾਂ ਨਾ ਕਰੇ ਤੁਸੀਂ ਜਾ ਕੇ ਉੱਥੇ ਰਣਜੀਤਾ ਮਹਿਤਾ ਰਣਜੀਤਾ ਮਹਿਤਾ ਇਹ ਸਵਾਲ ਲੈ ਲਾਂਗੇ ਰਣਜੀਤਾ ਮਹਿਤਾ ਤੁਸੀਂ ਸੰਦੀਪ ਦੀਕਸ਼ਤ ਦੇ ਬਿਆਨ ਬਾਰੇ ਕੀ ਕਹਿਣਾ ਚਾਹੋਗੇ ਸੰਜੇ ਨਿਰੂਪਮ ਦੇ ਬਿਆਨ ਬਾਰੇ ਕੀ ਕਹਿਣਾ ਚਾਹੋਗੇ ਦਿਗਵਿਜੇ ਸਿੰਘ ਦੇ ਬਿਆਨ ਬਾਰੇ ਕੀ ਕਹਿਣਾ ਚਾਹੋਗੇ ਤੋੜ ਬਰੋੜ ਕੇ ਦਿਖਾਈ ਜਾ ਰਹੇ ਨੇ ਸਾਰੇ ਬਿਆਨ ਤੋੜ ਬਰੋੜ ਕੇ ਦਿਖਾਈ ਜਾ ਰਹੇ ਨੇ ਕਦੀ ਵੀ ਕਾਂਗਰਸ ਪਾਰਟੀ ਨੇ ਸੈਨਾ ਦੀ ਸ਼ਕਤੀ ਤੇ ਸੈਨਾ ਦੇ ਹਿੰਮਤ ਤੇ ਸੈਨਾ ਦੇ ਹੌਸਲੇ ਦੇ ਕਦੀ ਸਵਾਲ ਨਹੀਂ ਚੁੱਕੇ ਹਾਂ ਭਾਜਪਾ ਜਿਹੜਾ ਫਰਜੀਕਲ ਕੰਮ ਕਰਦੀ ਹੈ ਤੁਹਾਨੂੰ ਬਿਲਕੁਲ ਹੁਣੀ ਮੇਜਰ ਸਾਹਿਬ ਨੇ ਵੀ ਦੱਸਿਆ ਸੀਗਾ ਕਿ ਜਦੋਂ ਉਹਨਾਂ ਦੇ ਇਲੈਕਸ਼ਨ ਹੁੰਦੇ ਨੇ ਉਹੀ ਪੋਸਟਰਾਂ ਦੇ ਫੋਟੋਆਂ ਲਗਾ ਕੇ ਇਲੈਕਸ਼ਨਾਂ ਦੇ ਵਿੱਚ ਜਿੱਤਣ ਦੀ ਕੋਸ਼ਿਸ਼ ਕਰਦੇ ਨੇ 2019 ਦੇ ਚੋਣਾਂ ਨੂੰ ਦੇਖ ਕੇ ਰਾਜੀ ਕੰਮ ਕੀਤਾ ਜਾ ਰਿਹਾ ਅੱਜ ਉਹੀ ਸੈਨਾ ਜਿਹੜਾ ਰਾਸ਼ਨ ਪਹਿਲਾਂ ਟੋਟਲੀ ਟੈਕਸ ਫ੍ਰੀ ਆਉਂਦਾ ਸੀ ਉਹਦੇ ਉੱਪਰ ਇਹਨਾਂ ਨੇ GST ਲਗਾਤਾ ਉਹਦੇ ਵਾਸਤੇ ਇਹਨਾਂ ਕੋਲ ਚੀਜ਼ ਜਵਾਬ ਹੈ ਜਵਾਬ ਦੇਣ ਅੱਜ ਉਹਨਾਂ ਦਾ ਮਸਾਲਾ ਬਜਟ ਸੀ ਇਹਨਾਂ ਨੇ 50% ਘਟਾਤਾ ਉਹਦੇ ਵਾਸਤੇ ਇਹਨਾਂ ਕੋਲ ਕੀ ਜਵਾਬ ਹੈ ਅੱਜ ਥਲ ਸੈਨਾ ਵਾਯੂ ਸੈਨਾ ਜਲ ਸੈਨਾ ਉਹਨਾਂ ਦਾ 42,000 ਕਰੋੜ 90,000 ਕਰੋੜ ਤੇ 12,000 ਕਰੋੜ ਦਾ ਬਜਟ ਘਟਾਤਾ ਉਹਦੇ ਵਾਸਤੇ ਇਹਨਾਂ ਕੋਲ ਕੀ ਜਵਾਬ ਹੈ ਅੱਜ ਸੈਨਾ ਦੇ ਜਵਾਬ ਦੇ ਦਿਓ ਉਹਨਾਂ ਨੂੰ ਪ੍ਰੈਸ ਨੋਟ ਜਾਰੀ ਕਰਨੇ ਪੈਂਦੇ ਕਾਂਗਰਸ ਦਾ ਕਲਚਰ ਹੈ ਲਾਸ਼ਾਂ ਤੇ ਉਹ ਵੀ ਫੌਜੀਆਂ ਦੀ ਲਾਸ਼ਾਂ ਤੇ ਰਾਜਨੀਤੀ ਨਹੀਂ ਕਰਨੀ ਫਿਰ ਵੀ ਮੈਂ ਡਾਟਾ ਰੱਖ ਦਿੰਦਾ 2009 ਤੋਂ ਲੈ ਕੇ 13 ਤੱਕ 937 ਜਵਾਨ ਸ਼ਹੀਦ ਹੋਏ ਬਹੁਤ ਚੰਗੀ ਗੱਲ ਨਹੀਂ ਗੀ ਸ਼ਰਮਨਾਕ ਗੱਲ ਹੈ ਦੁੱਖ ਦੀ ਗੱਲ ਹੈ ਸਾਡੇ ਵਾਸਤੇ ਲੇਕਿਨ 2014 ਮਜਬੂਰ ਹੋ ਕੇ ਡਾਟਾ ਦੇ ਰਿਹਾ ਮੈਂ ਮਜਬੂਰ ਮੈਂ ਦੇਣਾ ਨਹੀਂ ਚਾਹੁੰਦਾ ਸੀ ਫੌਜੀਆਂ ਦੀ ਸ਼ਹਾਦਤ ਤੇ ਰਾਜਨੀਤੀ ਕਾਂਗਰਸ ਦਾ ਪ੍ਰਧਾਨ ਹੀ ਕਹਿ ਚੁੱਕਿਆ ਔਰ 2014 ਤੋਂ ਲੈ ਕੇ ਜੂਨ 26 ਤੱਕ 317 ਸ਼ਹੀਦ ਹੋਏ ਜਵਾਨ ਬਹੁਤ ਸਾਡੇ ਵਾਸਤੇ ਮਾੜੀ ਗੱਲ ਹੈ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਹਜੇ 3 ਦਿਨ ਪਹਿਲਾਂ ਗੁਲਾਮ ਨਬੀ ਆਜ਼ਾਦ ਨੇ ਇਹ ਗੱਲ ਕਹੀ ਹੈ ਵੀ ਫੌਜ ਕਸ਼ਮੀਰ 'ਚ ਨਰਸੰਹਾਰ ਕਰ ਰਹੀ ਆ ਇਹਦਾ ਕੀ ਇਹਨਾਂ ਕੋ ਕੀ ਜਵਾਬ ਹੈ ਇਸ ਗੱਲ ਦਾ ਇਹਨਾਂ ਨੇ ਹਮੇਸ਼ਾ ਹੀ ਡੀਮੋਰਲਾਈਜ਼ ਕੀਤਾ ਹੈ ਜੀ ਇਹ ਤੇ ਬਿਆਨ ਤੋੜ ਮਰੋੜ ਕੇ ਪੇਸ਼ ਕੀਤੇ ਆ ਤੁਸੀਂ ਤਾਂ ਕਹਿੰਦੇ ਹੋ ਦੇਖੋ ਪਾਕਿਸਤਾਨ ਦੇ ਰਹੇ ਸੀਗੇ ਉਹ ਵੀ ਕਹਿੰਦੀ ਰਹੀ ਉਹਨੇ ਵੀ ਤੁਹਾਡੇ ਤੇ ਸਵਾਲ ਚੁੱਕਿਆ ਕਾਰਗਿਲ ਤੇ ਵੀ ਤੁਹਾਡੇ ਵੀ ਤੁਹਾਡੇ ਸਵਾਲ ਚੁੱਕਿਆ ਜਿਨ੍ਹਾਂ ਤੁਸੀਂ 3 ਸਾਲ ਉੱਥੇ ਲਾਏ ਆ ਪੀਡੀਪੀ ਨੇ ਉਹਨਾਂ ਨੇ ਵੀ ਤੁਹਾਡੇ ਤੇ ਸਵਾਲ ਚੁੱਕਿਆ ਪੀਡੀਪੀ ਵਾਲੀ ਗੱਲ ਕਰ ਲਈਏ ਤਾਂ ਪੀਡੀਪੀ ਵਾਲੀ ਕਰ ਲਓ ਆਰਮੀ ਤੇ ਗੱਲ ਕਰ ਲਈਏ ਤੇ ਆਰਮੀ ਤੇ ਕਰ ਲਓ ਕਾਰਗਿਲ ਵਾਰ ਤੇ ਵੀ ਕਾਂਗਰਸ ਨੇ ਸਵਾਲ ਇਸ ਤਰ੍ਹਾਂ ਹੀ ਉਠਾਏ ਸੀ ਔਰ ਸੈਫਉਦੀਨ ਸੋਜ ਕੀ ਕਹਿ ਰਿਹਾ ਪਾਕਿਸਤਾਨ ਉਹਦੀ ਹਾਮੀ ਭਰਿਆ ਤੁਸੀਂ ਪਾਕਿਸਤਾਨ ਦੇ ਇਲੈਕਸ਼ਨ ਦੀ ਗੱਲ ਕੀਤੀ ਨਾ ਪਾਕਿਸਤਾਨ ਨੂੰ ਜਿਹੜਾ ਹੈਗਾ ਆ ਪ੍ਰੋਤਸਾਹਨ ਕੌਣ ਦੇ ਰਿਹਾ ਕਾਂਗਰਸ ਦੇ ਰਹੀ ਜਦੋਂ ਵੀ ਕਦੇ ਪਾਕਿਸਤਾਨ ਦੀ ਗੱਲ ਵਾਰ ਵਾਰ ਕੀਤੀ ਜਾ ਰਹੀ ਹੈ ਕੀ ਹੈ ਮਸਲਾ ਦੇਸ਼ ਦਾ ਹੈਗਾ ਮੁਲਕ ਦਾ ਹੈਗਾ ਮੁਲਕ ਦੇ ਵਿੱਚ ਫੌਜ ਤੇ ਸਿਆਸਤ ਕਿਉਂ ਕਰਨੀ ਪੈ ਰਹੀ ਹੈ ਕੀ ਹੈ ਸਵਾਲ ਇਹ ਹੈਗਾ 2019 ਹੀ ਸਿਰਫ ਦੇਖਦਾ ਪਿਆ ਹੈਗਾ ਜਾਂ ਇਹ ਸਬੂਤ ਆ ਜਿਹੜੇ ਦਬਾਅ ਦੇ ਤਹਿਤ ਆ ਜਿਹੜੇ ਉਹ ਬਾਹਰ ਕੱਢਣੇ ਪਏ ਕਿਉਂਕਿ ਵਾਰ ਵਾਰ ਜਿਹੜੇ ਸਬੂਤ ਮੰਗੇ ਜਾ ਰਹੇ ਸੀਗੇ ਬਹੁਤ ਸਾਰੇ ਸਵਾਲ ਹੈ ਕਿ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਣੇ ਜ਼ਰੂਰ ਹੈ ਔਰ ਜਿਸ ਤਰੀਕੇ ਸੇ ਗੁਲਾਮ ਨਬੀ ਆਜ਼ਾਦ ਕੀ ਟਿੱਪਣੀ ਪਰ ਲਸ਼ਕਰੇ ਤੈਬਾ ਸੇ ਉਨਕੋ ਸਰਟੀਫਿਕੇਟ ਮਿਲਾ आज जो कांग्रेस पार्टी ने कहा है जल्दी ही उनको भी लश्करे तैयबा या पाकिस्तान के किसी आतंकवादी संगठन का सर्टिफिकेट मिलने वाला है क्या देश की सेना के मनोबल को तोड़ना ही कांग्रेस पार्टी का एकमात्र उद्देश्य बचा है कहीं ना कहीं तो हम लोग सियासत के से ऊपर उठे परंतु आपने वीडियो जारी किया अच्छी बात है सवाल यह है कि क्या आप सेना के शौर्य
सेना के बलिदान, सेना के पराक्रम, सेना के साहस का इस्तेमाल केवल और केवल राजनीतिक वेदी पर रोटियां सेकने के लिए करेंगे? पराक्रम और कुर्बानी सेना दे, महिमा मंडन हो मोदी जी का, ये नहीं चलेगा। सर्जिकल स्ट्राइक के बाद ये जरूर दिखने को मिला है पिछले एक साल में कि सीज फायर वायलेशंस पाकिस्तान की तरफ से बढ़ते गए हैं, उसमें हमारे बहादुर जवानों की मृत्यु हुई है, बहुत सी आम नागरिक भी मारे गए हैं, और ये एक सीज फायर वायलेशंस बढ़ते रहे हैं। तो अब सरकार इस मामले में क्या करेगी, क्या और करने की ज़रूरत है, और सर्जिकल स्ट्राइक से क्या हासिल हुआ, इसका आकलन और मूल्यांकन ये सरकार को करना है। These strikes take place many times from both sides, and everybody keeps quiet about them. To make use of the strike, कि भी जैसे 56 इंच की छाती है और अब से अब उनकी कमर तोड़ दी है, अब मुंह तोड़ जवाब दिया है वगैरह, is not a good idea. Why? Because if you say such things, the other fellow then has to show कि भी उसकी भी 56 इंच की छाती है। जी के टाइम पर ऐसा कोई स्ट्राइक हो, अस्यूम करो, और आप उनसे जाकर पूछो कि अटल जी ये सुना स्ट्राइक हुई है, वो क्या कहेंगे कि अच्छा हुई है, और उसी से लोगों को पता लग जाएगा कि हाँ हुई है, और आज आपको वीडियो निकालना पड़ रहा है, कितनी अफसोस की बात है। सवाल एक कोई पूछ रहे हैं, सर्जिकल स्ट्राइक द वीडियो सामने आन ते हुन सियासत विच रोला क्यों? जसदेव सिंह, जिहड़ी अरुण शौरी होर ने एक गल कही है की है, उस गल तो अगे वध के एक सवाल जे करना बनता हैगा, तो कि सियासत नूं इह नहीं चाहिए सी जो तो मुल्क का मसला है क्या सांझे तौर पर इकट्ठे होंदे सिर जोड़ते तो पुछदे सरकार नूं पुछ लैंदे भी सी सर्जिकल स्ट्राइक की है तो सानूं एक बारी ट्रस्ट विच लै के सारयां नूं देख लैण दो तो उत्थे देख लैंदे क्यों इन्ना रौला पाया तुसीं सारे ने? देखो पहला तो मैं जिवें चलो मैं उस गल ते बाद च आना भाई क्योंकि इत्थे गल हुई कि केजरीवाल जी ने भी सवाल चके सीगे क्योंकि मेरे को दो ट्वीट पई है उनकी वर्डिंग मैं इत्थे नहीं दसदा। मैं तुहानू दसदा कि ए मुद्दा उठना क्यों शुरू होया। देखो इत्थे सारे बैठे हुए इस गल नूं मानदे कि पहला कांग्रेस सरकार सीगी उदों भी सर्जिकल स्ट्राइक्स हुई, उस तो पहला अटल बिहारी वाजपेई दी सीगी उस वेले भी हुई, पर किसी ने सियासी लाहा लैण वास्ते पब्लिसिटी नहीं की थी। एक मिनट सवाल कर लियो। नहीं, मेरा सवाल होर सी, मेरे सवाल दा जवाब दो तुसी। मेरा सवाल यह है कि सारियां सियासी पार्टियां इकट्ठे होके ये मुल्क दा मसला है का शहीद हों तो 10 सिर वढ के लियाओ सानू दसो, जो दस दे पे फिर कहने पब्लिसिटी है। मैं तो तुहाडी समझ सियासत दा फुल स्टॉप है कित्थे है? देखो जदों असली गल ए सी, इन्हां ने आफ्टर सर्जिकल सो कॉल्ड सर्जिकल स्ट्राइक्स वीडियो क्यों नहीं रिलीज़ किए, क्योंकि इन्हां दी ये थिंकिंग सी अगर असी रिलीज़ कर देंगे तो पाकिस्तान विल कम अंडर प्रेशर टू रिटैलीएट। पाकिस्तान डिनाई कर गया कि कोई सर्जिकल स्ट्राइक नहीं हुई, इन्होंने भी वीडियो दबा के रखे। इन्हों ये डर सीगा कि अगर पाकिस्तान वीडियो दे के एविडेंस दे के आउट ऑन द ओपन आ जाए, इट विल पुट प्रेशर ऑन पाकिस्तान टू रिटैलीएट, और रिटैलीएशन कैन लीड टू एस्केलेशन ऑफ कॉन्फ्लिक्ट। मोदी जिनी भी वो करेज की गल करता है ज छाती बारे, सिंपल फैक्ट है कि नाइदर पोलिटिकल करेज दिखाई है ना ही केपेबिलिटी है कि असी वड्डे कॉन्फ्लिक्ट विच बढ़ जाइए, इसलिए इन्होंने उस टाइम वीडियो दबा के रखे। 600 मेरी गल नहीं, बिल्कुल ए बिल्कुल जड़ी है ना सरकार दी जड़ी फॉरेन पॉलिसी ਤੇ ਤੁਸੀਂ ਸਵਾਲ ਚੁੱਕ ਰਹੇ ਹੋ ਕਿ ਮੋਦੀ ਸਰਕਾਰ ਬੈਕਫੁੱਟ ਤੇ ਇਸ ਮਾਮਲੇ। मोदी सर, नाउ द क्वेश्चन, असली डिबेट ये है कि सर्जिकल स्ट्राइक्स ने अचीव की कीता। यस, इट इज नॉट अ क्वेश्चन के सर्जिकल स्ट्राइक्स हुई या कि नहीं। मैं पहले दिन से ही कह रहा सीगा कि डीजीएमओ इंडियन आर्मी दा जो स्टेटमेंट दे रहा है, वी शुड जस्ट गो बाय द स्टेटमेंट, सानू डाउट करने की कोई जरूरत नहीं। मैं थोड़ा एक मिनट सर, इन्होंने एक सवाल पूछेगा, सर्जिकल स्ट्राइक ने की अचीव कीता। नाउ एक मिनट इधर विद प्लीज, सर्जिकल स्ट्राइक्स दे तीन दिन, देखो उड़ी दे आर्मी कैंप दे अटैक दे बाद सर्जिकल स्ट्राइक की है, तीन दिन बाद लश्कर दे टेररिस्ट ने 30 RR लंगेट हंडवारा ते अटैक किया है, दो दिन बाद 40 BSF एंड 46 RR दा 19 इन्फेंट्री डिवीजन दे हेडक्वार्टर दे बिल्कुल सामने कैंप ते अटैक किया है।
नवंबर 2016 नगरोटा ते 166 मीडियम रेजिमेंट दे कैंप ते अटैक करके 7 मैन डेड इंक्लूडिंग टू आर्मी ऑफिसर्स। ओदे बाद अप्रैल टू 2017 पंजगाम कुपवारा आर्मी कैंप ते डायरेक्ट हमला। ओदे बाद सुंजवान जम्मू कैंप ते 9 बंदे मरे इंक्लूडिंग 5 सोल्जर्स ऑफ जम्मू कश्मीर लाइट इन्फेंट्री। सो वन फैक्ट इज़ वेरी क्लीयर कि अगर असी पाकिस्तान नूं डरा के रखे से साडी आर्मी ते ना हमले करो, उन्होंने इमीजिएटली हमले शुरू करते। ओदे बाद तुसी देखो कि आफ्टर सर्जिकल स्ट्राइक्स सानू नुकसान हुआ, वायलेशंस ऑफ द एलओसी एंड द इंटरनेशनल बॉर्डर हैव इंक्रीज्ड 4 टाइम्स। ठीक है, इंडियन आर्मी सोल्जर्स डेड ऑन द एलओसी हैव इंक्रीज्ड डबल्ड। मैनू एक गल दसो कि सर्जिकल स्ट्राइक्स के बाद साडे फौज दे सिपाहियां दे गले कट्टे गए ने एलओसी ते। ठीक है, मैं सवाल की डराया सर्जिकल स्ट्राइक, हुन सवाल ये है सर्जिकल स्ट्राइक दा हासिल की है? देखो आई एम सॉरी, सर्जिकल स्ट्राइक दा हासिल की है, अचीव की कीता? देखो अचीव मैं उही कह रहा ना कि इन्हां ने सियासी लाहा लिया यूपी दे विच, उत्थे पोस्टर लगे। ठीक है, उत्थे पोस्टर दे उपर बकायदा रथ दे उपर मोदी जी दी फोटो बनाई गई। ठीक है, एंड पाकिस्तानी नूं मारदे दिखाया, मतलब ए कहंदे कि सियासी लाहा बाकियां ने लिया। बट मैं इत्थे इक गल दसो, इस तों पहलां देखो इत्थे दो एक्सपर्ट साडे कोल बैठे आ, मेरी भी गल क्लीयर हो जाएगी। ये सियासी लाहा इतने बा मैं दसदा इन्होंने किवें लिया, कभी भी मतलब आर्मी दे स्टाफ वगैरह बाहर आके सर्जिकल स्ट्राइक की गल नहीं कर रहा, कभी भी पॉलिसी के उपर कभी कमेंट नहीं करते। हुण तुसी देखोगे ट्रेंड कि ए इन्होंने की किया, आर्मी स्टाफ नू चीफ नू पहले तो वीके सिंह नू पॉलिटिक्स लै लिया। ठीक है, एक प्रेसीडेंट सैट करता कि हाँ जी आर्मी वाले, इस तो बाद पॉलिटिक्स मतलब एक लालच दिमाग आ जाता है कि भी हाँ जी असी जे इसलिए सरकार का साथ देवे सू टिकट मिल जाएगी, जो पहला नहीं होंगे। हाँ मैं इफ आई एम रोंग दे कैन करेक्ट मी। ठीक है, दूजी गल रफेल डील के उपर जो डाउट चके गए, इन्होंने चक के फिर स्टाफ आर्मी चीफ स्टाफ में बिठाता उत्थे करन लई सैटिस्फाई करन लोगों को, यह भी बहुत गलत प्रेसीडेंट किया। ठीक है, अच्छा हूँ एक मिनट प्लीज मैं एक बार ना ट्वीट पढ़ लैन दो काइंडली, ताकि पता लग जाए ये अरविंद केजरीवाल के ट्वीट ने। आई अपील टू द प्राइम मिनिस्टर दैट द वे ही एंड द आर्मी टॉट पाकिस्तान अ लेसन ऑन ग्राउंड, ही शुड ऑल्सो अनमास्क द प्रोपेगेंडा बाय पाकिस्तान एट इंटरनेशनल लेवल, द होल कंट्री इज विद यू। आई ऑल्सो अपील टू द कंट्री मैन नॉट टू बिलीव इन द फॉल्स कैंपेन बाय पाकिस्तान बीजेपी। आई एम कन्विंस दैट स्ट्राइक्स टू प्लेस, ये अरविंद केजरीवाल की स्टेटमेंट है। ठीक है, बट इंटरनेशनल मीडिया पब्लिशिंग पाकिस्तान प्रोपेगेंडा दैट नो स्ट्राइक टुक प्लेस, लेट्स एक्सपोज पाकिस्तान प्रोपेगेंडा। देखो केजरीवाल ने गल कही सी कि यूनाइटेड नेशंस मिलिट्री ऑब्जर्वर ग्रुप दी फाइंडिंग है कि नो एलओसी स्ट्राइक्स टुक प्लेस बाय द इंडियन आर्मी। व्हाई शुड केजरीवाल बिलीव इन यूनाइटेड मिलिटरी ऑपरेशंस ग्रुप the version when India does not recognize Deku, United Nations military observer group. सर्जिकल स्ट्राइक का सिर्फ एक साडी कैपेबिलिटी हैगी, क्षमता हैगी, 3 किलोमीटर अंदर जाके असीं स्ट्राइक कर सकते हैं और पाकिस्तान नूं संदेश देता कि असीं इह साडा फौज जड़ी है हाले भी शक्तिशाली है, कायम हो सके, पर पोलीटिकल फायदा भी लिया, वो बात हो चुकी है। मैं अफसोस की गल सब तो वड्डी ये है कि जिन्हें भी साढ़े सियासतदान ने पार्लीमेंटेरियन की गल करदा, ये पार्लीमेंट क्यों नहीं ये मुद्दे उठाते कि जो सुंजवान ज अटैक होया तो उत्थे रक्षा मंत्री गई 1407 करोड़ कुछ रकम बोला कि ये पेरीफेरी सिक्योरिटी फेंसिंग ये वो करके क्योंकि वो वास्ते इस्तेमाल की, वो कम होया नहीं होया शुरू। फिर देखो तुसी वो बल्कि उल्टी वार खेत को खाए के जेड़िया छावनिया ने ओदे विच रस्ते खोल दियो सिक्योरिटी उत्थे ते जेड़े शहीद होए ने जां जेड़े नौकरी कर रहे हुंदी फैमिली परिवार भी रह रहे ने, तो ये बहुत सारिया चीज़ां ने। फिलिप्स कंपोज कमेटी जे कोई उत्थे पार्लीमेंट कमेटी ऑन डिफेंस जे करदी है उत्थे क्यों नहीं चर्चा हुंदी, जे करें कि एक पिंछ पिछे आज भी बैठे ने उत्थे जंतर मंतर ते उहदे बारे क्यों नहीं चर्चा हुंदी पार्लीमेंट दी, गल क्यों नहीं हुंदी तुसीं क्यों नहीं पए? नजायज फायदा फौज दा सारे लैंदे ने कि फौज बोल नहीं सकदी, मुंह नहीं खोल सकदे। ठीक है, मगर होया हुण असीं सारे नूं पता है, उदों पता सीगा फौज ने कीती है स्ट्राइक, अज भी पता है। गल तो यह वे कि तुसीं जिहड़ियां शहादतां होईयां ने सीज फायर वायोलेशन हो रही ने, और जिहड़े सिर्फ आपां फौज की गल ना करिए जिहड़े सरहदी पिंडां दे लोक ने इस वेले धक्के खा रहे ने, उह सियासत सियासत उत्थे उत्थे गया एक मंत्री उत्थों दे उस इलाके दा ते उत्थे जाके वह एक स्कूल च उत्थे जाके उहने कहा
ਤੇ ਉਹਨੂੰ ਫਟਕਾਰ ਪਈ, ਉਹਨੂੰ ਕਹਿਣ ਲੱਗੇ ਕਿ ਤੂੰ 4 ਸਾਲ ਪਹਿਲਾਂ ਕਿਹਾ ਸੀ 5-5 ਮਰਲੇ ਦੇ ਪਲਾਟ ਦਿਆਂਗਾ ਤਾਂ ਕਿ ਜਿਹੜੇ ਲੋਕ ਨੇ ਇੱਥੇ ਸਾਡੇ ਪਿੰਡਾਂ 'ਚ ਉਹਨਾਂ ਦਾ ਆਬਾਦੀ, ਹੁਣ ਕੀ ਕੀਤਾ, ਹੁਣ ਕੀ ਕਰਨ ਆਇਆ? ਮੁੱਦਿਆਂ ਦੀ ਗੱਲ ਹੋਣੀ ਚਾਹੀਦੀ, ਇੱਕ ਛੋਟਾ ਬ੍ਰੇਕ ਲੈਣਾ ਮੈਂ ਬ੍ਰੇਕ ਤੋਂ ਵਾਪਸ ਆਊਂਗਾ, ਆਖਰੀ ਹਿੱਸੇ 'ਚ ਹੋਵਾਂਗੇ। ਮੁੱਦਿਆਂ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਸਰਜੀਕਲ ਸਟ੍ਰਾਈਕ ਦਾ ਹਾਸਲ ਕੀ ਹੈਗਾ? ਸਵਾਲ ਇਹ ਬਹੁਤ ਮਹੱਤਵਪੂਰਨ ਹੈਗਾ, ਇਹ ਸਵਾਲ ਸ਼ਾਇਦ ਹੈ ਉਹ ਬਹੁਤ ਜਣਿਆਂ ਨੇ ਛੱਡਤਾ ਹੈਗਾ, ਪਰ ਅਸੀਂ ਇਹ ਸਵਾਲ ਪੁੱਛਣਾ ਜ਼ਰੂਰ ਹੈਗਾ ਕਿਉਂਕਿ ਇਸ ਸਵਾਲ ਦੇ ਥੱਲੇ ਹੀ ਸਾਰਾ ਕੁਝ ਲੁਕਿਆ ਹੋਇਆ ਹੈਗਾ। ਬ੍ਰੇਕ ਤੋਂ ਵਾਪਸ ਆ ਰਹੇ ਸਰਜੀਕਲ ਸਟ੍ਰਾਈਕ ਦਾ ਵੀਡੀਓ ਸਾਹਮਣੇ ਆਉਣ 'ਤੇ ਹੁਣ ਸਿਆਸਤ 'ਚ ਰੋਲਾ ਕਿਉਂ? ਰਣਜੀਤਾ ਮਹਿਤਾ, ਤੁਹਾਨੂੰ ਹੁਣ ਤਕਲੀਫ ਇਸ ਗੱਲ ਦੀ ਹੈ ਕਿ ਜੋ ਕੇਂਦਰ ਸਰਕਾਰ ਚਾਹੁੰਦੀ ਸੀ ਪਰਸੈਪਸ਼ਨ ਬਣ ਜਾਵੇ ਮੁਲਕ ਦੇ ਵਿੱਚ, ਉਹ ਪਰਸੈਪਸ਼ਨ ਤੋੜਨ ਲਈ ਹੁਣ ਤੁਸੀਂ ਰੋਲਾ ਪਾ ਰਹੇ ਹੋ, ਜਾਂ ਤੁਸੀਂ ਰੋਲਾ ਇਸ ਕਰਕੇ ਪਾ ਰਹੇ ਹੋ ਕਿਉਂਕਿ 21 ਮਹੀਨੇ ਪਹਿਲਾਂ ਜਿਹੜੀ ਤੁਸੀਂ 19 ਕੀਤੀ ਸੀ ਹੁਣ ਤੁਹਾਡੇ 'ਤੇ ਪੁੱਠੀ ਪੈ ਗਈ ਹੈ? KP ਜੀ, ਅਸੀਂ ਸਾਨੂੰ ਤਕਲੀਫ ਸਿਰਫ ਇੱਕ ਗੱਲ ਦੀ ਹੈਗੀ ਹੈ ਕਿ ਜਿਹੜੇ ਸੈਨਿਕ ਸਾਡੀ ਰੱਖਿਆ ਕਰਦੇ ਨੇ, ਜਿਹੜੇ ਸ਼ਹੀਦ ਜਿਸ ਯੂਨੀਫਾਰਮ ਦੇ ਵਿੱਚ ਲਿਪਟ ਕੇ ਆਪਣੇ ਘਰ ਪਹੁੰਚਦੇ ਨੇ, ਉਹਨਾਂ ਦੀ ਸ਼ਹਾਦਤ ਨੂੰ ਸਾਡਾ ਸਲਾਮ ਹੁੰਦਾ, ਜਿਹੜੇ ਪਰਿਵਾਰ ਸ਼ਹੀਦਾਂ ਦੇ ਬਾਅਦ ਰੋਂਦੇ ਨੇ, ਜਿਹੜੀ ਵਿਧਵਾਵਾਂ ਮੁੰਡਨ ਕਰਾਉਣ ਪੈਂਦੀਆਂ ਨੇ ਉਹਨਾਂ ਨੂੰ ਕਿ ਸਾਨੂੰ ਨੌਕਰੀ ਦੇ ਦਿਓ, ਉਹਨਾਂ ਨੂੰ 21 ਮਹੀਨਿਆਂ ਬਾਅਦ ਵੀ ਨੌਕਰੀ ਨਹੀਂ ਮਿਲਦੀ, ਸਾਨੂੰ ਤਕਲੀਫ ਇਸ ਗੱਲ ਦੀ ਹੈਗੀ ਹੈ। ਅੱਜ ਜਿਹੜੇ ਮੇਨ ਮੁੱਦੇ ਨੇ ਸੈਨਾ ਦੇ, ਉਹ ਤਾਂ ਤੁਸੀਂ ਬਿਲਕੁਲ ਦਰਕਨਾਰ ਕੀਤੇ ਹੋਏ ਨੇ। ਅੱਜ ਜਿਹੜਾ ਚਾਲੂ ਬਜਟ ਵੀ ਹੈਗਾ, ਜਿਹੜਾ 29,000 ਕਰੋੜ ਮੰਗਿਆ ਗਿਆ ਸੀ ਹਥਿਆਰ ਖਰੀਦਣ ਵਾਸਤੇ, ਤੁਸੀਂ ਮਤਲਬ ਉਹਦਾ ਵੀ 21,000 ਕਰੋੜ ਦਿੱਤਾ, ਤਾਂ 9,000 ਕਰੋੜ ਕੱਟ ਲਿਆ, ਤਾਂ ਅੱਜ ਜਨਤਾ ਨੂੰ ਇਹ ਜਵਾਬ ਦੇਵੋ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ? ਅੱਜ ਤੁਸੀਂ ਹਰ ਬਜਟ 'ਚ ਕਟੌਤੀ ਕਰਤੀ, ਅੱਜ ਸੈਨਾ ਨੂੰ ਯੂਨੀਫਾਰਮ ਵੀ ਆਪ ਖਰੀਦਣੀ ਪਏਗੀ, ਜੁੱਤੇ ਵੀ ਆਪ ਖਰੀਦਣੇ ਪੈਣਗੇ, ਉਹਨਾਂ ਦਾ ਰਾਸ਼ਨ ਪਿਛਲੇ 1 ਸਾਲ ਤੋਂ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਬੰਦ ਕੀਤਾ ਹੋਇਆ ਹੈਗਾ, ਇਹ ਸਭ ਕੁਝ ਕਰਕੇ ਕੀ ਤੁਸੀਂ ਸੈਨਾ ਦਾ ਮੋਰਲ ਡਾਊਨ ਕਰ ਰਹੇ ਹੋ ਕੀ ਆਪ ਕਰ ਰਹੇ ਹੋ? ਤੁਸੀਂ ਇੰਨਾ ਕਰੋੜਾਂ ਰੁਪਇਆ ਵਿਗਿਆਪਨਾਂ ਦੇ ਉੱਪਰ ਲਗਾ ਸਕਦੇ ਹੋ, ਤੁਸੀਂ ਆਪਣੀ ਬ੍ਰਾਂਡ ਮੈਸੇਜ ਉੱਤੇ ਕਰਾ ਸਕਦੇ ਹੋ, ਪਰ ਸੈਨਿਕਾਂ ਦੇ ਜਦ ਬਜਟ ਦੀ ਗੱਲ ਹੁੰਦੀ ਹੈ ਤਾਂ ਤੁਸੀਂ ਉਹਦੇ 'ਚ ਕਟੌਤੀ ਕਰ ਦਿੰਦੇ ਹੋ, ਤਾਂ ਅੱਜ ਉਸ ਗੱਲਾਂ ਦਾ ਜਵਾਬ ਸਾਨੂੰ ਉਸ ਗੱਲ ਦੀ ਤਕਲੀਫ ਹੈ, ਇਸ ਗੱਲ ਦੀ ਅਸੀਂ ਰੋਲਾ ਪਾ ਰਹੇ ਹਾਂ। ਠੀਕ ਹੈ, ਮਾਲਵੀ ਸਿੰਘ ਕੰਗ, ਤੁਸੀਂ ਪਬਲਿਸਿਟੀ ਕਰ ਲਓ, ਕਹਿੰਦੇ ਪਬਲਿਸਿਟੀ ਤੁਹਾਨੂੰ ਤਕਲੀਫ ਨਹੀਂ ਹੈਗੀ, ਸਾਨੂੰ ਤਕਲੀਫ ਇਹ ਹੈਗੀ ਹੈ ਕਿ ਫੌਜ ਦੇ ਨਾਲ ਤੁਸੀਂ ਕੀ ਕਰਦੇ ਹੋ? ਵਿਕਰਮਜੀਤ ਸਿੰਘ ਜੀ ਨੇ ਇੱਕ ਗੱਲ ਕੀਤੀ ਹੈ, ਵੇਸੋ ਗੱਲ ਉੱਥੇ ਹੀ ਕਲੈਰੀਫਾਈ ਹੋ ਜਾਂਦੀ ਹੈ। DGMO ਨੇ ਜਦੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ, ਉਦੋਂ ਤੱਕ ਕੋਈ ਰਾਜਨੀਤੀ ਕੋਈ ਪੋਲੀਟੀਕਲ ਸਟੇਟਮੈਂਟ ਨਹੀਂ ਆਈ ਸੀ। 2016 'ਚ DGMO ਨੇ ਪ੍ਰੈਸ ਕਾਨਫਰੰਸ ਕੀਤੀ ਨਾ ਵੀ ਅਸੀਂ ਸਰਜੀਕਲ ਸਟ੍ਰਾਈਕ ਕੀਤੀ, ਉਸ ਤੋਂ ਬਾਅਦ ਰਾਜਨੀਤੀ ਦੀ ਸ਼ੁਰੂਆਤ ਕਿਹਨੇ ਕੀਤੀ? ਨੰਬਰ 1, ਉੱਥੇ ਤਾਂ ਅਸੀਂ ਗਏ ਹੀ ਨਹੀਂ, ਸ਼ੁਰੂਆਤ ਉਦੋਂ ਕਾਂਗਰਸ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਕਿਹਾ ਸੀ ਵੀ UNO ਦੇ ਪੱਤਰਕਾਰਾਂ ਦੀ ਬੱਸ ਭਰ ਕੇ ਪਾਕਿਸਤਾਨ ਮੈਨਿਊ ਦਿਖਾ ਕੇ ਲਿਆ ਹੈ, ਮੋਦੀ ਸਾਹਿਬ ਇਹਨੂੰ ਕਲੈਰੀਫਾਈ ਕਰੋ, ਜਵਾਬ ਦਿਓ। ਦੇਖੋ ਮਣੀ ਸ਼ੰਕਰ ਅਈਅਰ ਜਾ ਕੇ ਪਾਕਿਸਤਾਨ 'ਚ ਕਹਿੰਦਾ ਹੈ, ਜਿਹੜਾ ਲਸ਼ਕਰ ਏ ਤੋਬਾ ਦੇ ਹੱਕ 'ਚ ਸਟੇਟਮੈਂਟ ਦਿੰਦਾ, ਕੀ ਕਾਂਗਰਸ ਦੱਸੂਗੀ ਕਿ ਜੰਮੂ ਕਸ਼ਮੀਰ ਆਜ਼ਾਦ ਹੋਣਾ ਚਾਹੀਦਾ? ਕਾਂਗਰਸ ਨੇ ਕੀ ਦਿੱਤਾ? ਮੇਰੀ ਗੱਲ ਸੁਣ ਲਓ, ਬਿਫੋਰ ਸਕੈਂਡਲ ਕਦੋਂ ਹੋਇਆ? ਕਾਂਗਰਸ ਦੇ ਟਾਈਮ। ਸਭ ਮਾਰਨ ਸਕੈਂਡਲ ਕਦੋਂ ਹੋਇਆ? ਕਾਂਗਰਸ ਦੇ ਟਾਈਮ। ਅਗਸਟਾ ਵੈਸਟਲੈਂਡ ਕਦੋਂ ਸਕੈਮ ਹੋਇਆ? ਕਾਂਗਰਸ ਦੇ ਟਾਈਮ। ਕਾਂਗਰਸ ਨੇ ਤੇ ਹਮੇਸ਼ਾ ਰਾਜ, ਯਾਨੀ ਕਿ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਰਹੋਗੇ, ਮੁੱਦਿਆਂ ਦੀ ਗੱਲ ਨਹੀਂ ਕਰੋਗੇ ਤੁਸੀਂ, ਇਹਦਾ ਮਤਲਬ ਇਹ ਹੈ। ਅਸੀਂ ਕੀ ਕੀਤਾ? ਆ ਰਿਹਾ ਬ੍ਰਿਗੇਡੀਅਰ ਕਾਲੋ, ਅਸੀਂ ਕੀ ਕੀਤਾ? ਅਸੀਂ 1 rank 1 pension, ਹਾਲਾਂਕਿ ਪੂਰੀ ਤਰ੍ਹਾਂ ਉਹ ਲਾਲੀਪੌਪ ਮਿਲੋ ਉਹਨਾਂ ਨੂੰ ਜਾ ਕੇ ਜੱਟਾਂ ਮੱਥੇ ਤੇ ਬੈਠੇ ਹੋਏ, ਅਜੇ ਬੈਠੇ ਹੋਏ ਆ, 11,000 ਅਜੇ ਵੀ ਬੈਠੇ ਹੋਏ ਆ। ਮੈਮੋਰੀਅਲ ਦੀ ਸ਼ੁਰੂਆਤ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਕੀਤੀ, ਅਸੀਂ ਜਿਹੜੀ ਕੈਜੂਅਲਟੀ ਹੋ ਜਾਂਦੀ ਆ ਆਰਮੀ ਦੇ, ਇਮੀਡੀਏਟਲੀ ਰਿਲੀਫ ਫੰਡ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਬਣਾਇਆ, ਬਾਕੀ ਬਜਟ ਘਟਾਤਾ, ਬਾਰਡਰ ਦੀ ਜਿਹੜੀ ਲੜਾਈ ਆ, ਦੇਖੋ ਇੱਕ ਗੱਲ ਨੂੰ ਹਮੇਸ਼ਾ ਰਾਜਨੀਤਿਕ ਤੌਰ ਤੇ ਸਟੇਟਮੈਂਟ ਨਹੀਂ ਦੇਣੀ ਚਾਹੀਦੀ, ਇਹ ਕੋਈ ਨਵੀਂ ਗੱਲ ਤੇ ਹੈ ਨਹੀਂ ਕਿ ਪਿਛਲੇ 2-3 ਸਾਲ ਤੋਂ ਹੋ ਰਹੀ ਹੈ, ਕਿ ਇਹ ਪਿਛਲੇ ਕਈ ਸਾਲਾਂ ਤੋਂ ਸਾਡੀਆਂ ਕੈਜੂਅਲਟੀਆਂ ਆਰਮੀ ਦੀਆਂ ਹੋ ਰਹੀਆਂ, ਔਰ ਮੌਕੇ ਤੇ 1971 ਯਾਨੀ ਕਿ ਜਦੋਂ ਬੰਗਲਾ ਉਹ ਵੀ ਅਸਫਲ ਸੀ, ਤੁਸੀਂ ਵੀ ਅਸਫਲ, ਉਦੋਂ ਇੰਦਰਾ ਗਾਂਧੀ ਦੀ ਪ੍ਰੇਰਿਤ ਕੀਤੀ ਅਟਲ ਬਿਹਾਰੀ ਵਾਜਪੇਈ ਨੇ, ਇਹ ਦੇਸ਼ ਵਾਸਤੇ ਤੇ ਘੱਟੋ ਘੱਟ ਇਕੱਠੇ ਹੋ ਜਾਓ, ਰਾਜਨੀਤੀ ਕਾਂਗਰਸ ਕਰਦੀ ਹੈ। ਬ੍ਰਿਗੇਡੀਅਰ ਕੇਸ ਕਰੋ, ਇਸ ਰਾਜਨੀਤੀ ਦੇ ਵਿਚਾਲੇ ਹੁਣ ਫੌਜ ਕੀ ਸੋਚਦੀ ਹੋਵੇਗੀ? ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਮੈਂ ਅਗਰ ਕਹਿਣਾ ਚਾਹੁੰਦਾ, ਗੱਲ ਸ਼ੁਰੂ ਕੀਤੀ ਸੀ 71 ਦੀ ਜੰਗ ਦੀ, ਜਿਹਨੇ ਕਿ ਜੰਗ ਜਿੱਤੀ, ਜਿਹਦੇ ਕਹਿਣ ਦੇ ਉੱਤੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਮੰਨ ਗਈ ਔਰ ਆਪਰੇਸ਼ਨ ਲੇਟ ਹੋਇਆ, ਉਹ ਫੀਲਡ ਮਾਰਸ਼ਲ ਉਹਨੂੰ ਸਪੁਰਦੇ ਖਾਕ ਸਮ ਕਰਦੇ ਸਮੇਂ ਉਹਦੇ ਨਾਲ ਕੋਈ ਸ਼ਿਸ਼ਟਾਚਾਰ ਦੇ ਮੁਤਾਬਕ ਉਹਨੂੰ ਕੋਈ ਬੰਦਾ ਮਾਨ ਸਨਮਾਨ, ਡਿਫੈਂਸ ਮਿਨਿਸਟਰ ਨਹੀਂ ਗਿਆ, ਕੋਈ ਨਹੀਂ ਗਿਆ, ਅਤੇ ਮਾਨਿਕ ਸ਼ਾਹ ਜਿਹਨੇ ਐਡਾ ਵੱਡਾ ਸਟੈਂਡ ਲੈ ਕੇ ਇੰਨਾ ਕੁਛ ਕੰਮ ਕੀਤਾ, ਇਹ ਇੱਜ਼ਤ ਮਾਨ ਹੈ। ਅਗਰ ਉਹਦੇ ਨਾਲ ਇਹ ਹਾਲ ਤਾਂ ਠੀਕ ਹੈ, ਵਾਜਪਾਈ ਦੇ ਟਾਈਮ 'ਤੇ ਆਹ ਜਿਹੜੀਆਂ ਡੈਡ ਬੋਡੀ ਸੀਗੀਆਂ ਪਿੰਡਾਂ 'ਚ ਗਈਆਂ, ਅੱਛੀ ਗੱਲ ਹੈ, ਮਗਰ ਕੋਈ ਪਾਲਿਸੀ ਹੈ? ਕੋਈ ਨੈਸ਼ਨਲ ਪਾਲਿਸੀ ਨਹੀਂ ਵੈਲਫੇਅਰ ਦੀ, ਬੰਦ ਦੀ ਕੋਸ਼ਿਸ਼ ਕੀਤੀ ਵਾਜਪਾਈ ਸਾਹਿਬ, ਮੈਂ ਮੀਟਿੰਗ ਜਾਂਦਾ ਰਿਹਾ ਚੀਫ ਮਿਨਿਸਟਰ ਦੇ ਨਾਲ, ਮੀਟਿੰਗਾਂ ਹੋਈਆਂ, ਕੋਈ ਤੈਅ ਨਹੀਂ ਹੋਇਆ,
ਉੱਥੇ ਗੱਲਾਂ ਹੋਰ ਕਰਦੇ ਜੇ ਮੈਂ ਜੇ ਨਾ ਲੈ ਕੇ ਨਹੀਂ ਦੱਸਣਾ ਚਾਹੁੰਦਾ ਜੇ ਕਹੋ ਤੇ ਦੱਸ ਵੀ ਸਕਦਾ ਦੱਸ ਦੋ ਕਿ ਉੱਥੇ ਚੀਫ ਮਿਨਿਸਟਰ ਇੱਕ ਚੀਫ ਮੈਂ ਚਾਹੁੰਦਾ ਦੱਸੋ ਇੱਕ ਚੀਫ ਪੰਜ ਚੀਫ ਮਿਨਿਸਟਰ ਸਨ ਲੋਕ ਕਮੇਟੀ ਚ ਜਿਹੜੀ ਵਾਜਪਾਈ ਸਾਹਿਬ ਨੇ ਕੀਤੀ ਜਿਹ ਚ ਡਿਫੈਂਸ ਮਿਨਿਸਟਰ ਚੇਅਰਮੈਨ ਸੀਗਾ ਉਹਦੇ ਚ ਇੱਕ ਚੀਫ ਮਿਨਿਸਟਰ ਕਹਿੰਦਾ ਕਿ ਅਸੀਂ ਫੌਜ ਵਾਸਤੇ ਨੂੰ ਨੌਕਰੀਆਂ ਦੇਣ ਰਿਟਾਇਰਮੈਂਟ ਤੋਂ ਦੇਣ ਵਾਸਤੇ ਆ ਗਏ ਆ ਹੋਰ ਨਹੀਂ ਆ ਗਏ ਯੂਥ ਗੱਲ ਹੋ ਰਹੀ ਸੀ ਗੱਲ ਹੋ ਰਹੀ ਸੀ ਮੈਨੂੰ ਨਹੀਂ ਪਤਾ ਮੈਨੂੰ ਦੱਸ ਦਿਓ ਸਿਆਸਤ ਬਹੁਤ ਕੁਝ ਸਿੱਖ ਚੁੱਕਿਆ ਤੇ ਇਸ ਵਾਸਤੇ ਮੈਂ ਗੱਲ ਕਰ ਰਿਹਾ ਪਤਾ ਸਾਰਿਆਂ ਨੂੰ ਉੱਥੇ ਪਾਰਲੀਮੈਂਟ ਦੇ ਵਿੱਚ ਗੱਲ ਹੋਈ ਹੈ ਅੱਛਾ ਕਹਿਣ ਤੋਂ ਮਤਲਬ ਇਹ ਹੈ ਕਿ ਪਾਲਿਸੀ ਅਗਰ ਕੋਈ ਹੋਏ ਨੈਸ਼ਨਲ ਪਾਲਿਸੀ ਰੀਹੈਬਿਲਿਟੇਸ਼ਨ ਰੀਸੈਟਲਮੈਂਟ ਇਹਨਾਂ ਦੀਆਂ ਜਿਹੜੀਆਂ ਨੌਕਰੀਆਂ ਬੰਦੀਆਂ ਨੇ ਦਰਜਾ ਮੈਂ ਸਮਝਦਾ ਹਰ ਪੀਸੀਆਰ ਤੋਂ ਲੈ ਕੇ ਜਾਂ ਉੱਤੇ ਰੇਲਵੇ ਚ ਜਾ ਕੇ ਤੇ ਉਹ ਦਿੱਤੀਆਂ ਨੇ ਜਾ ਰਹੀਆਂ ਔਰ ਫੌਜੀਆਂ ਦੇ ਪਰਿਵਾਰਾਂ ਵਾਸਤੇ ਉਹਨਾਂ ਦੇ ਬੱਚਿਆਂ ਵਾਸਤੇ ਉਹ ਸਭ ਕੁਝ ਕੱਢ ਦਿੱਤਾ ਗਿਆ ਤੇ ਬਾਅਦ ਚ ਰੌਲਾ ਪਿਆ ਕਿ ਜਿਹੜੇ ਉਹਨਾਂ ਦੇ ਵਿੱਚ ਕਿੰਨਾ ਜੀ ਸੀਮਤ ਕਰਤੇ ਗਈ ਉਹਦਾ ਜਿਹੜਾ ਵਜ਼ੀਫਾ ਜਿਹੜਾ ਦੇਣਾ ਉਹਨੂੰ ਸਿਮ ਸਟਾਈਪੈਂਡ ਦੇਣਾ ਉਹ 10,000 ਤੱਕ ਕਰ ਦਿਓ ਇਹ ਹੌਲੀ ਹੌਲੀ ਹੁਣ ਸੀਐਸਡੀ ਦਾ ਦੇਖ ਲਓ ਉਹ ਚ ਸਾਰਾ ਸਮਾਨ ਕਹਿੰਦੇ ਕੱਟ ਕਰ ਦਿਓ ਇੱਕ ਫੌਜੀ ਕਹਿੰਦਾ ਇੱਕ ਮੇਜਰ ਕਹਿੰਦਾ ਕਹਿੰਦਾ ਮੇਰੇ ਦੋ ਬੱਚੇ ਨੇ ਅਸੀਂ ਤਾਂ ਰਿਟਾਇਰ ਹੋ ਗਏ ਸਾਨੂੰ ਤਾਂ ਬਿਸਕਟ ਦੀ ਲੋੜ ਨਹੀਂ ਮਿੱਠਾ ਖਾਣਾ ਉਦਾਂ ਹੀ ਨਹੀਂ ਫੌਜੀਆਂ ਨੇ ਕਰਦੇ ਕਹਿੰਦਾ ਮੇਰੇ ਦੋ ਬੱਚੇ ਨੇ ਤੇ ਜੇ 8 ਬਿਸਕਟ ਦੇ ਪੈਕਟ ਮਤਲਬ ਉਹਦੇ ਅਖਬਾਰ ਚ ਆਇਆ 8 ਮਿਲਦੇ ਨੇ ਤੇ ਮੈਂ ਕਿੱਦਾਂ ਸਾਰਾ ਮਹੀਨਾ ਉਹਨੇ ਬੱਚਿਆਂ ਨੂੰ ਟਿਫਨ ਦਾ ਦਿਆਂਗਾ ਇਹ ਹਾਲਤ ਹੋ ਰਹੀ ਹੈ ਤੇ ਉਹ ਜਿਹੜਾ ਸੀਐਸਡੀ ਦਾ ਫੰਡ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਉਹ ਕਹਿੰਦੇ ਜਿਹੜੇ ਸਾਬਕਾ ਫੌਜੀਆਂ ਵਾਸਤੇ ਪੂਰਿਆਂ ਵਾਸਤੇ ਖਰਚਾ ਜਾਂਦਾ ਵੈਲਫੇਅਰ ਵਾਸਤੇ ਉਹ ਵੀ ਇੱਕ ਪ੍ਰਪੋਜ਼ਲ ਉੱਥੇ ਚੱਲ ਲਈ ਜੇ ਕਿ ਉਹਨੂੰ ਸੈਂਟਰਲ ਗਵਰਨਮੈਂਟ ਨੇ ਕੰਸੋਲੀਡੇਟਡ ਫੰਡ ਆਫ ਇੰਡੀਆ ਉਹਦੇ ਚ ਕਰਤਾ ਜਾਂਦਾ ਇਹ ਆਸਤਾ ਆਸਤਾ ਫੌਜ ਨੂੰ ਇਹ ਬਹੁਤ ਇਸ ਜਗ੍ਹਾ ਧਕੇਲ ਸਕੇ ਕਿਉਂਕਿ ਬੋਲ ਨਹੀਂ ਪੈਂਦੇ ਠੀਕ ਹੈ ਤੇ ਅੱਜ ਜੇ ਬੋਲਦਾ ਕੋਈ ਜਦੋਂ ਵੀ ਕੇ ਸਿੰਘ ਬੋਲਿਆ ਸੀ ਉਦੋਂ ਚੀਫ ਮਿਨਿਸਟਰ ਜਦੋਂ ਸੈਨਾ ਮੁਖੀ ਸੀ ਇੱਥੇ ਅਨਲ ਡੇਲ ਮੈਂ ਹੁਣ ਗੱਲ ਕਰਨਾ ਚਾਹੁੰਦਾ ਜਿਹੜੀ ਕਿ ਜ਼ਮੀਨ ਖੋਣਾ ਚਾਹੁੰਦੇ ਸੀ ਕੌਣ ਉੱਥੇ ਦਾ ਇੱਕ ਨੇਤਾ ਜਿਹੜਾ ਚੀਫ ਮਿਨਿਸਟਰ ਸੀ ਉਹਦਾ ਬੇਟਾ ਅਗੋਂ ਉਦੋਂ ਆਰਮੀ ਕਮਾਂਡਰ ਤੇ ਸੈਨਾ ਮੁਖੀ ਨੇ ਹੋ ਕੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਕੋਲੋਂ ਜ਼ਮੀਨ ਬਚਾਈ ਅਨਲ ਡੇਲ ਦੀ ਹੁਣ ਕਹਿੰਦੇ ਨੇ ਸਾਰੀਆਂ ਛਾਉਣੀਆਂ ਲੈ ਲਓ ਜੱਸੇ ਸਿੰਘ ਤੁਹਾਨੂੰ ਸਾਰੀ ਸਿਆਸਤ ਨੂੰ ਇੱਕ ਨੈਸ਼ਨਲ ਪਾਲਿਸੀ ਤੇ ਗੱਲ ਕਰਨੀ ਚਾਹੀਦੀ ਆਰਮੀ ਲਈ ਬਣਨੀ ਚਾਹੀਦੀ ਹੈ ਤੁਸੀਂ ਤਾਂ ਸਾਰੇ ਸਿਆਸਤ ਹੀ ਹੋਰ ਕਰਦੇ ਪਏ ਹੋ ਤੁਸੀਂ ਸੁਣ ਲਿਆ ਨਾ ਇੱਕ ਫੌਜੀ ਦਾ ਦੁੱਖ ਸੁਣ ਲਿਆ ਤੁਸੀਂ ਦੇਖੋ ਸਿਰਫ ਆਹੀ ਦੁੱਖ ਨਹੀਂ ਬਹੁਤ ਇਸ ਵੇਲੇ ਕਿਉਂਕਿ ਮੇਰੇ ਫਾਦਰ ਵੀ ਐਕਸ ਸਰਵਿਸਮੈਨ ਰਹੇ ਸੀਗੇ ਪਹਿਲਾਂ ਤੇ ਹੋਰ ਵੀ ਮੇਰੇ ਫੈਮਿਲੀ 'ਚ ਬਹੁਤ ਹੈਗੇ ਆ ਜੋ ਇਸ ਵੇਲੇ ਮਤਲਬ ਇਹਨਾਂ ਦੇ ਸੀਐਸਡੀ 'ਚ ਵੀ ਜੋ ਪ੍ਰੋਬਲਮਸ ਆ ਰਹੀਆਂ ਉਹਦੇ ਬਾਰੇ ਵੀ ਕਾਲੂ ਸਾਹਿਬ ਨੂੰ ਬਹੁਤ ਕੁਝ ਪਤਾ ਹੋਣਾ ਅਤੇ ਮਤਲਬ ਇਸ ਵੇਲੇ ਦੇਖੋ ਆਰਮੀ ਦਾ ਤਾਂ ਬਹੁਤ ਬੁਰਾ ਹਾਲ ਆ ਆਰਮੀ ਕੀ ਡਿਫੈਂਸ ਦੇ ਹਰ ਇੱਕ ਭਾਵੇਂ ਅਸੀਂ ਲੈ ਲਈਏ ਅਤੇ ਅਸੀਂ ਤਾਂ ਜੋ ਸਾਡੇ ਵੱਲੋਂ ਕੋਈ ਕੋਆਪਰੇਸ਼ਨ ਦੀ ਲੋੜ ਹੈ ਵੀ ਆਰ ਵਿਦ ਐਨੀ ਗਵਰਨਮੈਂਟ ਭਾਵੇਂ ਕਾਂਗਰਸ ਹੈ ਭਾਵੇਂ ਬਾਜੀ ਬੋਲੋ ਨਾ ਇਹਦੇ ਤੇ ਬੋਲੋ ਫੌਜ ਦੇ ਹਾਲਾਤਾਂ ਤੇ ਬੋਲੋ ਤੁਸੀਂ ਬਿਲਕੁਲ ਨਹੀਂ ਵਨ ਰੈਂਕ ਵਨ ਪੈਨਸ਼ਨ ਦੇ ਉੱਪਰ ਅਸੀਂ ਸਪੈਸੀਫਿਕਲੀ ਸਟੈਂਡ ਵੀ ਲਿਆ ਸੀਗਾ ਜਦੋਂ ਵਨ ਰੈਂਕ ਵਨ ਪੈਨਸ਼ਨ ਦੇ ਉੱਪਰ ਸਟੈਂਡ ਲਿਆ ਤੇ ਉਸ ਲਈ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਵੀ ਹਾਂਜੀ ਤੁਸੀਂ ਪੋਲੀਟੀਕਲੀ ਲਾਹ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਪਰ ਫਿਰ ਵੀ ਅੱਜ ਵੀ ਅਸੀਂ ਵਨ ਰੈਂਕ ਵਨ ਪੈਨਸ਼ਨ ਨੂੰ ਅਸੀਂ ਪੂਰਾ ਸਪੋਰਟ ਕਰ ਰਹੇ ਹਾਂ ਐਂਡ ਸਾਡੀ ਸਟੇਟਮੈਂਟਸ ਵੀ ਹੈਗੀਆਂ ਬਗੈਰ ਠੀਕ ਹੈ ਵਿਕਰਮਜੀਤ ਸਿੰਘ ਹੁਣ ਦੇਸ਼ ਦੀ ਸਿਆਸਤ ਨੂੰ ਮੁਲਕ ਦੀ ਸਿਆਸਤ ਨੂੰ ਕਰਨਾ ਕੀ ਚਾਹੀਦਾ ਇਵੇਂ ਲੜਨਾ ਚਾਹੀਦਾ ਆਪਸ ਦੇ ਵਿੱਚ ਵੀ ਉਹਨਾਂ ਨੇ ਆ ਕੀਤਾ ਸੀ ਆ ਕੀਤਾ ਮੇਨ ਇਸ਼ੂ ਇਜ਼ ਕਿ ਅਸੀਂ ਪਾਕਿਸਤਾਨ ਦੀ ਜਿਹੜੀ ਟੈਰਰਿਜ਼ਮ ਲਾਂਚ ਕੀਤੀ ਉਹਨਾਂ ਨੇ ਉਹਨੂੰ ਅਸੀਂ ਕਿਸ ਤਰ੍ਹਾਂ ਟੈਕਲ ਕਰੀਏ ਸਰਜੀਕਲ ਸਟ੍ਰਾਈਕਸ ਦਾ ਇੱਕ ਸਟ੍ਰੈਟੇਜਿਕ ਐਟ ਦ ਸਟ੍ਰੈਟੇਜਿਕ ਲੈਵਲ ਅਸੀਂ ਅਗਰ ਉਹਨੂੰ ਅਸੈਸ ਕਰੀਏ ਉਹਦਾ ਇੱਕ ਸਟਰੋਂਗ ਮੈਸੇਜ ਸੀਗਾ ਕਿ ਇੰਡੀਆ ਨੇ LOC ਕ੍ਰੋਸ ਕੀਤੀ ਹੈ ਔਰ ਡਿਕਲੇਅਰ ਕੀਤੀ ਹੈ ਕਿ ਅਸੀਂ LOC ਕ੍ਰੋਸ ਕਰਕੇ ਪਾਕਿਸਤਾਨ 'ਤੇ ਹਮਲਾ ਕੀਤਾ ਤੁਸੀਂ ਇਹ ਪੁਆਇੰਟ ਦੇਖੋ ਕਿ ਕਾਰਗਿਲ ਯੁੱਧ ਵਿੱਚ ਵੀ ਵਾਜਪੇਈ ਨੇ ਕਿਹਾ ਸੀ ਕਿ ਅਸੀਂ LOC ਨਹੀਂ ਕ੍ਰੋਸ ਕਰਾਂਗੇ ਪਿਛਲੇ ਯੁੱਧਾਂ ਵਿੱਚ ਵੀ ਇੰਡੀਆ ਨੇ LOC ਦੀ ਸੈਂਕਟਿਟੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਮੈਂ ਇੱਕ ਬੜੇ ਪੋਜ਼ਿਟਿਵ ਗੱਲ ਮੰਨਦਾ ਕਿ BJP ਨੇ ਡਿਕਲੇਅਰ ਕੀਤਾ ਕਿ ਅਸੀਂ LOC ਨੂੰ ਲਕਸ਼ਮਣ ਰੇਖਾ ਨਹੀਂ ਮੰਨਦੇ ਅਗਰ ਪਾਕਿਸਤਾਨ ਬਾਜ਼ ਨਹੀਂ ਆਉਂਦਾ ਅਸੀਂ LOC ਕ੍ਰੋਸ ਕਰਕੇ ਹਮਲਾ ਕਰਾਂਗੇ ਸੋ ਦੈਟ ਇਜ਼ ਵਾਜ਼ ਅ ਵੈਰੀ ਗੁੱਡ ਸਟ੍ਰੈਟੇਜਿਕ ਮੈਸੇਜ ਬਟ ਆਫਟਰ ਵਨ ਸਰਜੀਕਲ ਸਟ੍ਰਾਈਕ BJP ਨੇ ਉਹਦੇ ਬਾਅਦ ਉਹਨੂੰ ਐਸਕਲੇਟ ਨਹੀਂ ਕੀਤਾ ਕਿ ਇੱਕ ਸਰਜੀਕਲ ਸਟ੍ਰਾਈਕ ਦੇ ਬਾਅਦ ਅਗਰ ਪਾਕਿਸਤਾਨ ਨਹੀਂ ਮੰਨਦਾ ਆਪਣੇ ਖਾੜਕੂ ਇੱਥੇ ਭੇਜਣੇ ਬੰਦ ਨਹੀਂ ਕਰਦਾ ਕਸ਼ਮੀਰ ਵਿੱਚ ਜੰਗ ਜੋ ਇਹ ਪ੍ਰੋਕਸੀ ਵਾਰ ਕਰ ਰਿਹਾ ਉਹ ਬੰਦ ਨਹੀਂ ਕਰਦਾ ਅਸੀਂ ਇੱਕ ਇਸ ਤੋਂ ਵੱਡੀ ਸਰਜੀਕਲ ਸਟ੍ਰਾਈਕ ਕਰਾਂਗੇ ਉਹ ਨਹੀਂ ਕੀਤਾ ਗਿਆ ਉਹ ਕਿੱਥੇ ਕੀਤਾ ਅਗਰ ਉਹ ਨਹੀਂ ਮੰਨਦੇ ਅਸੀਂ ਇਹ ਸਟ੍ਰਾਈਕ ਪਲੀਜ਼ ਦੱਸ ਅਸੀਂ ਉਸ ਤੋਂ ਵੱਡੀ ਐਸਕਲੇਸ਼ਨ ਕਰਾਂਗੇ ਬਟ BJP ਨੇ ਨਹੀਂ ਕੀਤਾ ਇਹਦੇ ਵਿੱਚ ਨਾ ਇਟ ਇਜ਼ ਨਥਿੰਗ ਟੂ ਡੂ ਵਿਦ ਪੋਲੀਟੀਕਲ ਪਾਰਟੀਜ਼ ਸਭ ਤੋਂ ਵੱਡੀ ਪ੍ਰੋਬਲਮ ਇੰਡੀਆ ਦੀ ਇਹ ਆ ਰਹੀ ਹੈ ਕਿ ਜਦ ਦੋਨੋਂ ਨੇਸ਼ਨਸ ਨਿਊਕਲੀਅਰ ਆਰਮਡ ਨੇ ਅਸੀਂ ਪਾਕਿਸਤਾਨ ਨੂੰ ਅੰਡਰ ਅ ਨਿਊਕਲੀਅਰ ਅੰਬਰੇਲਾ ਕਿਸ ਤਰ੍ਹਾਂ ਪਨਿਸ਼ ਕਰ ਸਕਦੇ ਹਾਂ ਵਿਦਆਊਟ ਰਿਕੋਰਸ ਟੂ ਲਾਂਚਿੰਗ ਅ ਫੁੱਲ ਆਊਟ ਵਾਰ ਇੱਕ ਲਿਮਿਟਿਡ ਕੌਨਫਲਿਕਟ ਆਪਾਂ ਕਿਸ ਤਰ੍ਹਾਂ ਇਨੀਸ਼ੀਏਟ ਕਰਦੇ ਹਾਂ ਕਿ ਨਿਊਕਲੀਅਰ ਵਾਰ ਵੀ ਨਾ ਹੋਏ ਆਲ ਆਊਟ ਵਾਰ ਵੀ ਨਾ ਹੋਏ ਟੂ ਫਰੰਟ ਵਾਰ ਵੀ ਨਾ ਹੋਏ
yet we punish Pakistan. Surgical strikes was meant to give the message ki assi ek limited way vich Pakistan nu punish kar message ditta si par oh message da jehda fayda chukya ja raha nahi aur LOC da jehda strategic message si oh unfortunately we have not been able to build up aur at the end of it let me tell why main das da ek minute ek minute no please the problem nahi ek minute okay let me complete I'm not completed at the basic level saadi strategic ये सारी टैक्टिकल गल्लां ने ऑपरेशन किया उत्थे गए चार बंदे मारे दस बंदे मारे एट द स्ट्रेटेजिक लेवल द गेम बिटवीन इंडिया एंड पाकिस्तान रिमेन्स द सेम वी आर अनएबल टू चेंज द गेम बदलया कुछ नहीं गेम चेंजर नहीं रहा सर्जिकल स्ट्राइक्स वाज नॉट अ गेम चेंजर मेरे को वक्त थोड़ा ओदा कारण ये है कि वी दे नेवर थिंक थ्रू ਇਹ ਛੋਟਾ ਫਾਇਦਾ ਲੈਣ ਦੀ ਸੋਚਦੇ ਆ ਇਹ ਸੋਚਦੇ ਨਹੀਂ ਕਿ ਵੀ ਜੇ ਆਪਾਂ ਮੁਲਕ ਦੇ ਹਿੱਤ ਬਾਰੇ ਨਹੀਂ ਸੋਚ ਰਹੇ ਆਪਦੇ ਬਾਰੇ ਸੋਚ ਰਹੇ ਨਹੀਂ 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 ਜੇ ਅਸੀਂ ਇਹ ਕਦਮ ਲਵਾਂਗੇ ਤੇ ਉਹਦੇ ਫਾਇਦੇ ਤੇ ਨੁਕਸਾਨ ਕੀ ਹੋ ਸਕਦੇ ਆ ਦੇ ਡੋਨਟ ਥਿੰਕ ਥਰੂ ਇਹਨਾਂ ਨੇ ਸੋਚਿਆ ਹੀ ਨਹੀਂ ਫਟਾਫਟ ਫਟਾਫਟ ਲਾਸਟ ਵਾਰ ਲੋਈ ਗੱਲ ਦਾ ਜਵਾਬ ਬਿਜ਼ੀ ਨੇ ਉੱਤੇ ਹਿੰਦੂ ਮੁਸਲਮਾਨ ਦੀ ਲੜਾਈ ਆ ਇਹ ਗੱਲਾਂ ਕਰਾਂ ਚ ਸੋਚਣਗੇ ਕਿ ਤੋਂ ਇੰਨਾ ਪਰੇਸ਼ਾਨ ਕਰ ਰਹੇ ਐ ਤੇ ਜਿਹਦੀ ਉਹਨਾਂ ਨਾਲ ਸਾਡੀ ਸੰਧੀ ਹੈ ਅੱਜ ਵੀ ਕਿੰਨਾ ਸਮਾਨ ਜਿਹੜਾ ਉੱਥੇ ਐਕਸਪੋਰਟ ਕੀਤਾ ਜਾ ਰਿਹਾ ਹੈ ਜਿੱਦ ਸਾਡੇ ਉੱਪਰ ਡਿਪੈਂਡੈਂਟ ਹੈ ਅੱਜ ਕਿਉਂ ਨਹੀਂ ਬੰਦ ਕੀਤਾ ਜਾਂਦਾ ਅੱਜ ਪਾਕਿਸਤਾਨ ਦਾ ਪਾਣੀ ਕਿਉਂ ਨਹੀਂ ਹਿੰਦੁਸਤਾਨ ਤੋਂ ਬੰਦ ਕੀਤਾ ਜਾਂਦਾ ਅਗਰ ਡਿਸੀਜਨ ਲੈਣੇ ਤੇ ਐਸੇ ਡਿਸੀਜਨ ਲਵੋ ਤਾਂ ਕਿ ਪਾਕਿਸਤਾਨ ਨੂੰ ਤੁਸੀਂ ਲਿੱਤੇ ਸੀਗੇ ਬਿਲਕੁਲ ਲਿੱਤੇ ਸੀ 2014 ਚ ਲੱਗਾ ਚਲੋ ਬਹੁਤ ਧੰਨਵਾਦ ਮੇਰੇ ਕੋਲ ਵਕਤ ਥੋੜਾ ਵਕਤ ਖਤਮ ਹੋ ਗਿਆ ਜਸੇ ਤੁਹਾਡਾ ਬਹੁਤ ਧੰਨਵਾਦ ਬ੍ਰਿਗੇਡੇ ਕਰ ਲੋ ਫਟਾਫਟ ਜਲਦੀ ਪਲੀਜ਼ ਪਾਰਲੀਮੈਂਟੇਰੀਅਨ ਚਾਹੀਦਾ ਹੈ ਕਿ ਆ ਉੱਥੇ ਪਾਕਿਸਤਾਨ ਨੇ ਤੇ ਆਪਣੀ ਐਕਟੀਵਿਟੀ ਜਾਰੀ ਰੱਖਣੀਆਂ ਨੇ ਉਹ ਉਹਨਾਂ ਦੇ ਜਿੰਨੇ ਵੀ ਅਤਵਾਦੀ ਸੰਗਠਨ ਨੇ ਉਹਨਾਂ ਨੇ ਕਰਦੇ ਰਹੇ ਸ਼ਹਾਦਤਾਂ ਤੇ ਫੌਜੀ ਦਿੰਦੇ ਰਹਿਣਗੇ ਉਹ ਗੱਲ ਤੇ ਇਹ ਵੇ ਕਿ ਉਹਨਾਂ ਦੇ ਬਾਰੇ ਪਾਕਿਸਤਾਨ ਤੇ ਕੋਈ ਜਿਹੜਾ ਕਾਰਵਾਈ ਕਰਨੀ ਉਹ ਦੂਜੀ ਗੱਲ ਹੈ ਮਗਰ ਪਾਰਲੀਮੈਂਟ ਦੇ ਵਿੱਚ ਬਹਿਸ ਹੋਏ ਕਿ ਫੌਜੀ ਸ਼ਹਾਦਤਾਂ ਦੇਣ ਵਾਸਤੇ ਪਾਰਲੀਮੈਂਟ ਚ ਬਹਿਸ ਹੋਣੀ ਚਾਹੀਦੀ ਹੈ ਬਹਿਸ ਹੋਣੀ ਚਾਹੀਦੀ ਹੈ ਸਾਰੇ ਸਿਆਸੀ ਅਸੀਂ ਦੇਖਣਾ ਚਾਹੁੰਦੇ ਹਾਂ ਕੇਪੀਜੀ ਅਸੀਂ ਦੇਖਣਾ ਚਾਹੁੰਦੇ ਹਾਂ ਅਸੀਂ ਇਹ ਸਾਡੀ ਨਾਨ ਪੋਲੀਟੀਕਲ ਸੰਸਥਾ ਅਸੀਂ ਦੇਖਣਾ ਪੋਲੀਟੀਕਲ ਲਾਈਨ ਹੈ ਜਿਹੜੀ ਉਹ ਕ੍ਰੋਸ ਨਾ ਕਰੋ ਕਿਉਂਕਿ ਮੁਲਕ ਦੀ ਗੱਲ ਹੈਗੀ ਆ ਫੌਜ ਦੀ ਗੱਲ ਹੈਗੀ ਆ ਜੇ ਫੌਜ ਲਈ ਗੱਲ ਕਰਨੀ ਹੈਗੀ ਆ ਤੇ ਇਕੱਠੇ ਹੋਵੋ ਮੁੱਦੇ ਉਹਨਾਂ ਦੀ ਗੱਲ ਕਰੋ ਉਹਨਾਂ ਦੇ ਮੁੱਦੇ ਚੁੱਕੋ ਜੇ ਉਹਨਾਂ ਦੀ ਹਾਲਤ ਠੀਕ ਨਹੀਂ ਹੈਗੀ ਤਾਂ ਉਹਨਾਂ ਦੇ ਹਾਲਾਤ ਸੁਧਾਰਨੇ ਪੈਣਗੇ ਬਜਟ ਦੇ ਵਿੱਚ ਕਟੌਤੀ ਨਾ ਕਰੋ ਉਹਨਾਂ ਨੂੰ ਬਜਟ ਦੇਣਾ ਪਵੇਗਾ ਕਿਉਂਕਿ ਫੌਜ ਹੈ ਫੌਜ ਕਰਕੇ ਹੀ ਅਸੀਂ ਹੈ ਬਹੁਤ ਧੰਨਵਾਦ